जस पंजाबी देखते हुए सारे दर्शकों को मेरे वालों प्यार भरी सत श्री अकाल। तुहाडा स्वागत प्रोग्राम अज दा मुद्दा दे विच मैं तुहाडी होस्ट आशमिता सारिਆਂ ਨੂੰ इस प्रोग्राम दे विच स्वागत करदे हां। सब तो पहले सारिਆਂ ਨੂੰ इस लोहड़ी दे दिवस ते तिहार दी लख लख वधाइयां। खास करके साडे जो व्यूअर्स सानू बाहर दे मुल्कां दे विच वेख रहे हैं, अमेरिका कैनेडा ਇਹੋ ਜਿਹੇ ਮੁਲਕਾਂ ਦੇ ਵਿੱਚ ਜਿੱਥੇ ਅਸੀਂ ਅੱਜ ਲੋਹੜੀ ਮਨਾਈ ਹੈ। ਉਮੀਦ ਹੈ ਕਿ ਤੁਹਾਡੀ ਲੋਹੜੀ ਵਧੀਆ ਰਹੀ ਹੋਣੀ ਹੈ, ਕਿ ਤੁਸੀਂ ਰੇਵੜੀਆਂ ਅਤੇ ਮੂੰਗਫਲੀਆਂ ਦੇ ਨਾਲ ਅਤੇ ਪਰਿਵਾਰ ਦੇ ਨਾਲ ਭਾਵੇਂ ਉਹ ਛੋਟੀ ਗਿਣਤੀ ਦੇ ਵਿੱਚ ਜ਼ਰੂਰ ਕੁਛ ਨਾ ਕੁਛ ਸੈਲੀਬ੍ਰੇਸ਼ਨਸ ਕੀਤੀਆਂ ਹੈਗੀਆਂ। ਅਤੇ ਸਾਡੀ ਸਾਰੀ ਟੀਮ ਵੱਲੋਂ ਇੱਕ ਵਾਰੀ ਫਿਰ ਤੁਹਾਨੂੰ ਲੋਹੜੀ ਦੀ ਵਧਾਈਆਂ। ਅੱਜ ਮੈਂ ਥੋੜ੍ਹਾ ਜਿਹਾ ਇੱਕ ਯੂਨਾਈਟਿਡ ਸਟੇਟਸ ਸਪੈਸੀਫਿਕ ਤੁਹਾਡੇ ਨਾਲ ਟੌਪਿਕ ਲੈ ਕੇ ਆਈ ਹਾਂ। ਸਾਡੀ US ਦੀ ਵਿਊਅਰਸ ਲਈ ਬਹੁਤ ਇੰਪੋਰਟੈਂਟ ਇੱਕ ਮੁੱਦਾ ਆਉਣ ਵਾਲੇ ਸਮੇਂ ਦੇ ਵਿੱਚ ਬਣਨ ਵਾਲਾ ਹੈਗਾ। ਇੱਕ ਬਹੁਤ ਫੇਮਸ ਅੰਗਰੇਜ਼ੀ ਦੀ ਕਹਾਵਤ ਹੈਗੀ ਦੈਟ ਜ਼ਿੰਦਗੀ ਦੇ ਵਿੱਚ ਦੋ ਚੀਜ਼ਾਂ ਪੱਕੀਆਂ ਹੈਗੀਆਂ। In life, you can always count on two things to be guaranteed: death and taxes. कि जिथे तुहानूं जिंदगी 'ਚ ਇਹ पता है कि मौत ने आना ही आना है, उस तरह हर साल ਤੁਸੀਂ ਟੈਕਸਿਸ ਦੀ ਵੀ ਉਡੀਕਦੇ ਹੋ ਕਿ ਓਕੇ ਟੈਕਸ ਸੀਜ਼ਨ ਸ਼ੁਰੂ ਹੋ ਗਿਆ ਹੈ, ਮੈਨੂੰ ਕੀ ਕੁਛ ਆਪਣੇ ਟੈਕਸਿਸ ਸਬਮਿਟ ਕਰਨ ਲਈ ਭਾਵੇਂ ਉਹ ਪਰਸਨਲ ਤੌਰ 'ਤੇ ਹੋਏ ਜਾਂ ਬਿਜ਼ਨਸ ਤੌਰ 'ਤੇ ਹੋਏ, ਕੀ ਕੁਛ ਚੀਜ਼ਾਂ ਮੈਨੂੰ ਇਕੱਠੀ ਕਰਨੀਆਂ ਚਾਹੀਦੀਆਂ ਅਤੇ ਦੇਣੀ ਚਾਹੀਦੀਆਂ, ਅਤੇ ਕਿੰਨਾ ਕੁ ਪੈਸਾ ਮੈਂ ਸਰਕਾਰ ਨੂੰ ਦੇਣਾ, ਕਿੰਨਾ ਪੈਸਾ ਸਰਕਾਰ ਮੈਨੂੰ ਵਾਪਸ ਦੇਊਗੀ। ਆਈ ਮੀਨ ਇਹ ਪ੍ਰੋਸੈਸ ਆਲਰੇਡੀ ਕਿੰਨਾ ਔਖਾ ਲੱਗਦਾ ਹੈ। ਬਟ ਪਿਛਲੇ ਕੁਛ ਸਾਲਾਂ ਦੇ ਵਿੱਚ ਖਾਸ ਕਰਕੇ 2020 ਕੋਵਿਡ ਦੀ ਜੋ एक economic upheaval होया है, वो upheaval of course इत्थे दी जो internal revenue service हैगी टैक्स एजेंसी जो मॉनिटर करती है टैक्सिस नू तुहाडे प्रोसैस करती है रिफंड्स नू, ओते भी काफ़ी तुसी कह लो औखा पिया है। एंड हुण भावें असी कोविड तो लंघ रहे हैं अगे, ਉਹ ਜੋ ਬੈਕਲੌਗ ਹੈਗੀ ਹਲੇ ਵੀ IRS ਮਹਿਸੂਸ ਕਰੀ। ਇਨਫੈਕਟ ਕੁਛ ਹੈਡਲਾਈਨਸ ਪਿਛਲੇ ਕੁਛ ਦਿਨਾਂ ਦੇ ਵਿੱਚ ਤੁਸੀਂ ਜ਼ਰੂਰ ਦੇਖੀਆਂ ਹੋਣੀਆਂ, ਜਿਸ ਤਰ੍ਹਾਂ ਹਰ ਸਾਲ ਦੇ ਸ਼ੁਰੂਆਤ ਦੇ ਵਿੱਚ ਲੋਕੀ ਆਪ ਦੀ ਤਿਆਰੀਆਂ ਕਰਨੀ ਸ਼ੁਰੂ ਕਰ ਦਿੰਦੇ ਆ ਟੈਕਸ ਸੀਜ਼ਨ ਲਈ। ਐਤਕੀ ਤਿਆਰੀਆਂ ਦੇ ਵਿੱਚ ਲੋਕਾਂ ਨੂੰ ਕਾਫੀ ਟੈਨਸ਼ਨ ਵੀ ਮਹਿਸੂਸ ਹੋ ਰਹੀ ਹੈ ਬਿਕਾਜ਼ ਆਫ ਸਮ ਆਫ ਦੀਜ਼ ਬੈਕਲੌਗਸ। ਇਨਫੈਕਟ ਵੱਖ-ਵੱਖ ਹੈਡਲਾਈਨ ਸਾਨੂੰ ਦੱਸਦੀਆਂ ਕਿ ਇਸ ਸਾਲ IRS ਲਈ ਬਹੁਤ ਇੱਕ ਕੇਓਟਿਕ ਸਾਲ ਹੋਣ ਜਾ ਰਿਹਾ ਹੈ ਕਿ 2021 ਦੇ ਟੈਕਸ ਰਿਟਰਨਸ ਤੋਂ ਵੀ IRS ਨੇ ਸਿਰਫ ਲਗਭਗ 70% ਕੰਪਲੀਟਲੀ ਪ੍ਰੋਸੈਸ ਕੀਤੇ ਹੈ। ਸੋ ਲਗਭਗ 10 ਮਿਲੀਅਨ ਲੋਕਾਂ ਦੇ ਟੈਕਸਿਸ ਹਲੇ ਵੀ ਪ੍ਰੋਸੈਸ ਨਹੀਂ ਹੋਏ। ਇਹਦੇ ਵਿੱਚ ਇੱਕ ਤਾਂ ਪ੍ਰੋਸੀਜਰਲ ਇਸ਼ੂਜ਼ ਹੁੰਦੇ ਹੈ, ਜਿਸ ਤਰ੍ਹਾਂ ਕਿਸੇ ਵੀ ਬਿਜ਼ਨਸ ਕਿਸੇ ਵੀ ਸੰਸਥਾ ਦੇ ਵਿੱਚ ਆਰਗੇਨਾਈਜੇਸ਼ਨ ਦੇ ਵਿੱਚ ਹੁੰਦੇ ਹੀ ਹੈ। ਇਹਦੇ ਵਿੱਚ ਤੁਸੀਂ ਇਹ ਵੀ ਐਡ ਕਰ ਸਕਦੇ ਹੋ ਦੈਟ ਜਿਸ ਤਰ੍ਹਾਂ ਆਲਮੋਸਟ ਹਰ ਇੱਕ ਬਿਜ਼ਨਸ ਨੂੰ ਕੋਈ ਨਾ ਕੋਈ ਤਕਲੀਫ ਮਹਿਸੂਸ ਹੋਈ ਹੈ ਕੋਵਿਡ ਕਰਕੇ, ਲੇਬਰ ਸ਼ਾਰਟੇਜਸ ਦੇ ਵਿੱਚ, ਕਿ IRS ਇਹਦੇ ਵਿੱਚੋਂ ਨਹੀਂ ਅਲੱਗ ਹੈਗੀ, ਕਿ IRS ਇਸ ਸੰਸਥਾ ਨੂੰ ਇਸ ਆਰਗੇਨਾਈਜੇਸ਼ਨ ਨੂੰ ਵੀ ਉਹ ਸ਼ਾਰਟੇਜਸ ਮਹਿਸੂਸ ਹੋ ਰਹੀ ਹੈ। ਇਨਫੈਕਟ ਆਈ ਹੈਵ ਸਮ ਨੰਬਰਸ ਜਿਨ੍ਹਾਂ ਨੂੰ ਸੁਣ ਕੇ ਹੈਰਾਨੀ ਹੁੰਦੀ ਹੈ कि किस तरह भावें इस मुल्क की आबादी वधी है, इस मुल्क दे विच जो लोग टैक्सिस दिंदे है उन्हां दी गिनती वध गई है, IRS दे विच जो लोग प्रोसैस करते हैं इन टैक्सिस नू तुहाडे टैक्सिस नू उन्हां दी गिनती एक प्रपोर्शनेट तौर ते नहीं वधी। एंड देयर आर पोलिटिकल रीजनस एज वेल, बट आई वांट टू शेयर दीज नंबर्स विद यू फर्स्ट। अगर असी पिछले साल दे नंबर्स वेखिए, पिछले साल ही सिर्फ पिछले साल दे पहले ਅੱਧੇ ਕੁ ਹਿੱਸੇ ਦੇ ਵਿੱਚ ਲਗਭਗ 15,000 IRS ਦੇ EMPLOYEES ਡੈਡੀਕੇਟਿਡ ਕੀਤੇ ਗਏ ਸੀ 240 ਮਿਲੀਅਨ ਲੋਕਾਂ ਦੀ ਫੋਨ ਕਾਲਸ ਹੈਂਡਲ ਕਰਨ ਲਈ। ਸੋ ਤੁਸੀਂ ਮੈਥ ਕਰ ਸਕਦੇ ਹੋ ਕਿ ਇੱਕ IRS ਦਾ EMPLOYEE ਲਗਭਗ 16,000 ਲੋਕਾਂ ਦੀ ਕਾਲਸ ਲਈ ਤੁਸੀਂ ਕਹਿ ਲਓ ਰਿਸਪੌਂਸਿਬਲ ਸੀਗਾ। ਸੋ ਆਫ ਕੋਰਸ ਇਹੋ ਜਿਹੇ ਨੰਬਰਾਂ ਦੇ ਨਾਲ ਤਾਂ ਅਸੀਂ ਕੀ ਉਮੀਦ ਕਰ ਸਕਦੇ ਹਾਂ ਕਿ ਸਾਨੂੰ ਕੋਈ ਡਾਇਰੈਕਟ ਹੈਲਪ ਹੋਏ ਜਾਂ ਕੋਈ ਵੀ timely processing ਹੋਏ। ਬਟ it's not all bad news, ਇਹਦੇ ਵਿੱਚ ਵੀ ਕੁਛ ਪੋਜ਼ੀਟਿਵ ਖਬਰਾਂ ਵੀ ਹੈਗੀਆਂ। I mean ਅਗਰ ਅਸੀਂ ਪੋਲੀਟੀਕਲ ਸਾਈਡ ਦੀ ਗੱਲ ਕਰੀਏ, ਪ੍ਰੈਜ਼ੀਡੈਂਟ ਬਾਈਡਨ ਇਜ਼ ਟਰਾਈਂਗ ਲਗਭਗ 80 ਬਿਲੀਅਨ
billion with a B कोशिश कर रहे हैं कि होर फंडिंग इंक्रीज होए सिर्फ तो सिर्फ IRS ਲਈ ਇਹ ਪੈਸਾ ਇੱਕਦਮ ਨਹੀਂ ਦਿੱਤਾ ਜਾਊਗਾ ਇਹ $80 billion IRS ਦੇ ਫੰਡਿੰਗ 10 ਸਾਲਾਂ ਦੇ ਵਿੱਚ ਸਪਰੈਡ ਆਊਟ ਹੋਏਗੀ basically to increase the resources in the department ताकि ਤੁਹਾਡੇ ਟੈਕਸਿਸ ਛੇਤੀ ਪ੍ਰੋਸੈਸ ਹੋਣ ਬਿਨਾਂ ਗਲਤੀਆਂ ਦੇ ਪ੍ਰੋਸੈਸ ਹੋਣ ਤੇ ਤੁਹਾਨੂੰ ਜਿੱਥੇ ਸਹੂਲਤਾਂ ਤੇ ਹੈਲਪ ਦੀ ਜ਼ਰੂਰਤ ਹੈਗੀ ਜੋ ਡਾਇਰੈਕਟਲੀ ਤੁਸੀਂ IRS ਤੋਂ ਲੈ ਸਕਦੇ ਹੋ ਉਹ ਜ਼ਿਆਦਾ ਅਵੇਲੇਬਲ ਹੋਏ ਬਟ ਅਗਰ ਤੁਸੀਂ IRS ਦੇ ਨਾਲ ਨਹੀਂ ਕਨੈਕਟ ਕਰ ਸਕਦੇ ਐਂਡ ਤੁਹਾਨੂੰ ਕੋਈ ਇੰਡੀਵਿਜੂਅਲ ਕੁਐਸਚਨਸ ਹਨ ਜਿਹਦੇ ਵਿੱਚ ਤੁਸੀਂ ਕਿਸੇ ਪ੍ਰੋਫੈਸ਼ਨਲ ਦੀ ਮਦਦ ਲੈਣਾ ਚਾਹੁੰਦੇ ਹੋ ਉਹਦੇ ਬਾਰੇ ਵਿੱਚ ਮੈਂ ਥੋੜੀ ਸੀ ਗੱਲ ਕਰਨਾ ਚਾਹੁੰਦੀ ਹਾਂ ਬਿਕਾਜ਼ ਹਰੇਕ ਦੇ ਟੈਕਸਿਸ ਯੂਨੀਕ ਹੁੰਦੇ ਆ ਰਾਈਟ ਐਂਡ ਖਾਸ ਕਰਕੇ ਸਾਡੀ ਕਮਿਊਨਿਟੀ ਦੇ ਵਿੱਚ ਇੰਨੇ ਜ਼ਿਆਦਾ ਐਂਟਰਪ੍ਰੈਨਿਓਰਸ ਹਨ ਬਿਜ਼ਨਸ ਓਨਰਸ ਹਨ ਉਹਨਾਂ ਦੀ ਕਾਫੀ ਵੱਖਰੀ ਸਿਚੁਏਸ਼ਨਸ ਹੁੰਦੀ ਹੈ ਕਿਸੇ ਦੀ ਵੀ ਕੋਈ ਸਿੰਪਲ ਟੈਕਸ ਫਾਈਲਿੰਗ ਨਹੀਂ ਹੁੰਦੀ ਭਾਵੇਂ ਤੁਸੀਂ ਆਪ ਦੇ ਨਾਂ 'ਤੇ ਬਿਜ਼ਨਸ ਚਲਾ ਰਹੇ ਹੋ W2 ਲੈ ਰਹੇ ਹੋ 1099 ਲੈ ਰਹੇ ਹੋ ਸੋ ਦੇਰ ਇਜ਼ ਅ ਲੋਟ ਆਫ ਕਨਫਿਊਜ਼ਨ ਐਂਡ ਇਸ ਸਾਲ ਤਾਂ ਹੋਰ ਵੀ ਤੁਸੀਂ ਕਹਿ ਲਓ ਇੱਕ ਕਨਫਿਊਜ਼ਿੰਗ ਤੇ ਕੇਓਟਿਕ ਟੈਕਸ ਸੀਜ਼ਨ ਹੋਣ ਜਾ ਰਿਹਾ ਸੋ ਆਮ ਵੈਰੀ ਐਕਸਾਈਟਿਡ ਮੈਨੂੰ ਆਪ ਇਸ ਜਾਣਕਾਰੀ ਨੂੰ ਪ੍ਰੈਜ਼ੈਂਟ ਕਰਦੇ ਹੋਏ ਬਹੁਤ ਖੁਸ਼ੀ ਹੋ ਰਹੀ ਹੈ ਬਿਕਾਜ਼ ਆਈ ਥਿੰਕ ਇਟ ਵਿਲ ਬੀ ਵੈਰੀ ਹੈਲਪਫੁਲ ਫॉर ਆਲ ਆਫ ਅਸ ਸੋ ਇਸ ਮੁੱਦੇ ਤੇ ਸਾਡੇ ਨਾਲ ਅੱਜ ਜਾਣਕਾਰੀ ਸ਼ੇਅਰ ਕਰਨ ਲਈ ਥੋੜੀ ਜੀ ਇਨਸਾਈਟ ਇੰਡਸਟਰੀ ਇਨਸਾਈਟ ਸ਼ੇਅਰ ਕਰਨ ਲਈ ਸਾਨੂੰ ਜੁਆਇਨ ਕਰ ਰਹੇ ਹੈ ਫਰੋਮ ਦ ਗ੍ਰੇਟ ਸਟੇਟ ਆਫ ਕੈਲੀਫੋਰਨੀਆ ਸਭ ਤੋਂ ਪਹਿਲੇ ਮੈਂ ਸਾਡੇ ਅੱਜ ਸ਼ਾਮ ਦੇ ਗੈਸਟ ਨੂੰ ਪ੍ਰੋਗਰਾਮ ਦੇ ਵਿੱਚ ਸਵਾਗਤ ਕਰਨਾ ਚਾਹਾਂਗੀ ਵੈਲਕਮ ਟੂ ਦ ਸ਼ੋ ਪੁਸ਼ਪਿੰਦਰ ਪਾਤਰਾ ਜੀ ਸੋ ਗੁੱਡ ਟੂ ਹੈਵ ਯੂ ਬੈਕ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਅਸ਼ਮਿਤਾ ਜੀ ਤੇ ਸਤਿ ਸ਼੍ਰੀ ਅਕਾਲ ਸਾਰੇ ਸਰੋਤਿਆਂ ਨੂੰ ਮੈਨੂੰ ਬਹੁਤ ਖੁਸ਼ੀ ਹੁੰਦੀ ਤੁਹਾਡੇ ਨਾਲ ਇੱਦਾਂ ਟੀਵੀ ਤੇ ਪ੍ਰੈਜੈਂਟੇਸ਼ਨ ਕਰਕੇ ਜੀ ਪੁਸ਼ਪਿੰਦਰ ਜੀ ਮੈਂ ਵਿਊਅਰਸ ਨੂੰ ਯਾਦ ਦਿਲਾਉਣਾ ਚਾਹੁੰਦੀ ਹਾਂ you have been a tax professional ਬਹੁਤ ਸਾਲਾਂ ਤੋਂ ਤੁਸੀਂ ਇਸ ਪਾਸੇ ਲੱਗੇ ਹੋਏ ਹੋ with other entities and then privately ਵੀ but ਤੁਸੀਂ ਪਹਿਲੇ ਸਾਡੇ ਸ਼ੋਅ ਵਿੱਚ ਆਏ ਹੋ ਖੇਤੀਬਾੜੀ ਤੇ ਐਗਰੀਕਲਚਰ ਇੰਡਸਟਰੀ ਤੇ ਕਮੈਂਟ ਕਰਨ ਲਈ you spent so many years at the USDA the US Department of Agriculture and ਪਹਿਲੇ ਜਦੋਂ ਅਸੀਂ ਤੁਹਾਨੂੰ 2-3 ਵਾਰੀ ਲੈ ਕੇ ਆਏ ਸੀ ਤੁਸੀਂ ਇਸ ਕਿਸਾਨ ਮੋਰਚੇ ਤੇ ਕਿਸ ਤਰ੍ਹਾਂ ਉਹ ਕਿਸਾਨ ਮੋਰਚਾ ਉਹਨਾਂ ਦੀ ਜੋ ਲੜਾਈ ਸੀਗੀ ਅਗਰ ਅਸੀਂ US ਦੇ ਨਾਲ ਕੰਪੇਅਰ ਕਰੀਏ ਇੱਥੇ ਦਾ ਜੋ ਸਿਸਟਮ ਹੈਗਾ ਕਿਸ ਤਰ੍ਹਾਂ ਉਹਦੀ ਸਮਝ ਅਸੀਂ ਲੈ ਸਕਦੇ ਹਾਂ ਸੋ ਥੈਂਕ ਯੂ ਫॉर दैट ਬਟ ਇਟਸ ਸੋ ਗੁੱਡ ਟੂ ਹੈਵ ਯੂ ਇਨ ਦਿਸ ਕੈਪੈਸਿਟੀ And even here, right, ਅਸੀਂ ਕਿਸੇ ਨੂੰ ਕੋਈ CPA ਦੀ advice ਨਹੀਂ ਦੇ ਰਹੇ I just want to discuss these general topics because tax season ਸ਼ੁਰੂ ਹੋਣ ਜਾ ਰਿਹਾ 24 ਤਰੀਕ ਨੂੰ ਅਗਲੇ ਹਫਤੇ practically actually a week from Monday ਲੋਕਾਂ ਦੀ probably ਤਿਆਰੀਆਂ already ਸ਼ੁਰੂ ਹੋ ਚੁੱਕੀਆਂ ਟੈਨਸ਼ਨਾਂ ਇਸ ਚੀਜ਼ ਨੂੰ ਲੈ ਕੇ already ਸ਼ੁਰੂ ਹੋ ਚੁੱਕੀਆਂ ਸੋ ਸਭ ਤੋਂ ਪਹਿਲੇ let's start with ਇਸ ਸਾਲ ਕੀ ਅਸੀਂ ਡਿਫਰੈਂਟ ਐਕਸਪੈਕਟ ਕਰ ਸਕਦੇ ਹਾਂ in general from regular tax season and then also from last couple of years ਜਿੱਥੇ ਕੋਵਿਡ ਕਰਕੇ ਕਾਫੀ ਸਾਰੇ ਚੇਂਜਸ ਸਟਿਮੂਲਸ SBA ਲੋਨਸ ਇਨ ਚੀਜ਼ਾਂ ਦੇ ਵਿੱਚ ਕਾਫੀ additional elements ਹੁਣ ਹੈਗੇ what should we expect going into this tax season thank you Aashmeeta ji ਸਭ ਤੋਂ ਪਹਿਲਾਂ I would like to disclose I'm not a CPA I am licensed by California Tax Education Council to do taxes and I am not a financial advisor so to all you our listeners ਮੈਂ ਸਾਰੇ ਸਰੋਤਿਆਂ ਨੂੰ ਇਹ ਗੱਲ ਦੱਸਣਾ ਚਾਹੁੰਦਾ ਵੀ ਸਾਡੀ ਇੱਥੇ ਕੀਤੀ ਹੋਈ ਹਰ ਗੱਲ ਤੁਸੀਂ ਸਾਨੂੰ ਕੋਰਟ ਦੇ ਵਿੱਚ ਜਾਂ ਕਿਸੇ ਵੀ ਏਜੰਸੀ ਦੇ ਸਾਹਮਣੇ ਲਿਜਾ ਕੇ ਨਹੀਂ ਕਹਿ ਸਕਦੇ ਕਿ ਅਸੀਂ ਇਹਨਾਂ ਦੀ ਸਲਾਹ ਦੇ ਬੇਸ ਤੇ ਅਸੀਂ ਆਹ ਕੁਛ ਕੀਤਾ ਸੋ ਇਹ ਡਿਸਕਲੋਜ਼ਰ ਬਹੁਤ ਇੰਪੋਰਟੈਂਟ ਹੈ ਸਾਡੇ ਲਈ ਸੈਕੰਡ ਸੋ ਅਸ਼ਮਿਤਾ ਜੀ ਆਲਰੇਡੀ ਲੋਕਾਂ ਦੀਆਂ ਇੰਨੀਆਂ ਜ਼ਿਆਦਾ ਕਾਲਾਂ ਆ ਰਹੀਆਂ ਟੈਕਸ ਸੀਜ਼ਨ ਨੂੰ ਲੈ ਕੇ ਵੀ ਆਰ ਓਵਰਵੈਲਮਡ ਆਲਰੇਡੀ ਸੋ ਲਾਸਟ ਈਅਰ ਕੀ ਹੋਇਆ ਸੀ ਟੈਕਸ ਸੀਜ਼ਨ ਦੇ ਮਿਡ ਵਿੱਚ ਜਾ ਕੇ ਐਂਡ ਆਫ ਮਾਰਚ 'ਚ ਜਾ ਕੇ ਕੁਛ ਇਹੋ ਜਿਹੀਆਂ ਚੇਂਜਿਸ ਕਰਤੀਆਂ ਸੀਗੀਆਂ ਕਾਂਗਰਸ ਨੇ ਜਿਹੜੀਆਂ IRS ਨੂੰ ਵੀ ਇੰਪਲੀਮੈਂਟ ਕਰਨੀਆਂ ਬਹੁਤ ਔਖੀਆਂ ਸੀ ਪਰ ਉਹਨਾਂ ਨੇ ਕੀਤੀਆਂ ਕੁਛ ਲੋਕ ਜਿਹੜੇ ਆਲਰੇਡੀ ਟੈਕਸ ਭਰ ਚੁੱਕੇ ਸੀ ਉਹਨਾਂ ਨੇ ਕਿਹਾ ਤੁਸੀਂ ਅਮੈਂਡ ਨਹੀਂ ਕਰ ਸਕਦੇ ਸੋ ਉਹਨਾਂ ਦੇ ਜਿਹੜੇ ਬਾਅਦ ਵਿੱਚ ਰਿਫੰਡ ਦੇਣੇ ਸੀ ਹਾਲੇ ਤੱਕ ਕਈਆਂ ਨੂੰ ਨਹੀਂ ਮਿਲੇ ਸੋ ਪਲੱਸ ਉਹਨਾਂ ਨੇ ਟੈਕਸ ਡਿਊ ਡੇਟ ਵੀ ਐਕਸਟੈਂਡ ਕੀਤੀ ਸੀ ਸੋ ਇਨ ਸਾਰੇ ਟੈਕਸਿਸ ਦੇ ਵਿੱਚ ਪਿਛਲੇ ਸਾਲ
ਇੰਨਾ ਮੈਸ ਸੀਗਾ, ਤੁਸੀਂ ਇਮੇਜਿਨ ਨਹੀਂ ਕਰ ਸਕਦੇ। ਲੋਕੀ ਵੀ ਕਨਫਿਊਜ਼ ਸੀਗੇ, ਅਸੀਂ ਵੀ ਕਨਫਿਊਜ਼ ਸੀ, IRS ਖੁਦ ਕਨਫਿਊਜ਼ ਸੀ। ਸੋ ਇਟ ਵਾਜ਼ ਅ ਕ੍ਰੇਜ਼ੀ ਸੀਜ਼ਨ। Looking at this year, I don't know, it may be even crazier this year. Oh my goodness. Because so far ਉਹਨਾਂ ਨੇ ਹਾਲ ਤੱਕ ਇਹੋ ਜਿਹੀ ਕੋਈ ਚੇਂਜਸ ਨਹੀਂ ਅਨਾਉਂਸ ਕੀਤੀਆਂ। ਜੀ। But you never know what's coming ahead. I know, and you know ਇਹਦੇ ਵਿੱਚ ਇੱਕ ਚੀਜ਼ ਲੋਕੀ ਸੋਚਦੇ ਨਹੀਂ ਹੈਗੇ ਕਿ ਇੱਕ ਬਹੁਤ ਵੱਡਾ ਪੋਲੀਟੀਕਲ ਐਲੀਮੈਂਟ ਵੀ ਹੁੰਦਾ ਹੈ। ਆਫ ਕੋਰਸ ਦਿਸ ਇਜ਼ ਅ ਬਿਗ ਇਲੈਕਸ਼ਨ ਈਅਰ, ਅਸੀਂ ਬਾਰ-ਬਾਰ ਇਹ ਚੀਜ਼ ਕਹਿੰਦੇ ਆ, ਮਿਡ ਟਰਮਸ ਹੋਣ ਜਾ ਰਹੇ ਹੈ ਅਮਰੀਕਾ ਦੇ ਵਿੱਚ, ਸੋ ਉਹਦੇ ਅਰਾਊਂਡ ਕਾਫੀ ਪੋਲੀਟਿਕਸ, ਖਾਸ ਕਰਕੇ ਜੋ ਲੋਕਾਂ ਦੇ ਬੈਂਕ ਅਕਾਊਂਟ ਦੀ ਗੱਲ ਆਉਂਦੀ ਹੈ, ਪੋਲੀਟਿਕਸ ਬਹੁਤ ਖੇਡੇ ਜਾਂਦੇ ਹੈ। ਆਈ ਹੈਵ ਅ ਟਨ ਆਫ ਕੁਐਸਚਨਸ ਫॉर ਯੂ, ਮੇਰੇ ਕੋਲ ਤੁਹਾਡੇ ਲਈ ਬਹੁਤ ਕੁਐਸਚਨਸ ਹਨ, ਪਰਸਨਲ ਤੌਰ 'ਤੇ, ਬਿਜ਼ਨਸ ਤੌਰ 'ਤੇ, we're going to get to all of them। ਇੱਥੇ ਇੱਕ ਛੋਟੀ ਜਿਹੀ ਬ੍ਰੇਕ ਲਈ ਰੁਕ ਰਹੇ ਹਾਂ। ਪੁਸ਼ਪਿੰਦਰ ਪਾਤਰਾ ਜੀ ਸਾਡੇ ਨਾਲ ਜੁੜੇ ਹਨ। ਵਿਊਅਰਸ, ਤੁਸੀਂ ਵੀ ਇਸ ਤਰ੍ਹਾਂ ਜੁੜੇ ਰਹੋ। ਇੱਕ ਛੋਟੀ ਜਿਹੀ ਬ੍ਰੇਕ ਤੋਂ ਬਾਅਦ ਤੁਹਾਡੇ ਟੈਕਸਿਸ ਬਾਰੇ ਗੱਲ ਕਰਾਂਗੇ ਤੇ ਮਿਲਦੇ ਹਾਂ ਬ੍ਰੇਕ ਤੋਂ ਉਸ ਬਾਅਦ। ਬ੍ਰੇਕ ਤੋਂ ਬਾਅਦ ਸਾਰਿਆਂ ਨੂੰ ਸਵਾਗਤ ਕਰਦੇ ਹਾਂ। ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਅੱਜ ਦਾ ਮੁੱਦਾ ਤੇ ਗੱਲ ਹੋ ਰਹੀ ਹੈ ਸਭ ਤੋਂ ਇੰਪੋਰਟੈਂਟ ਚੀਜ਼ ਦੀ। ਉਹ ਇੱਕ ਇਹੋ ਜਿਹੀ ਚੀਜ਼ ਜਿਹਦੇ ਨਾਲ ਕਿਹਾ ਜਾਂਦਾ ਕਿ ਦੁਨੀਆ you know ਚੱਲਦੀ ਹੈ। I'm talking about money, ਖਾਸ ਕਰਕੇ ਤੁਹਾਡਾ ਮਨੀ, ਐਂਡ ਕਿੰਨਾ ਕੁ ਪੈਸਾ ਐਤਕੀ ਤੁਸੀਂ ਸਰਕਾਰ ਨੂੰ ਦੇਣਾ ਹੈ। ਸੋ ਜਿਹਦੇ ਟੈਕਸਿਸ ਦੀ ਗੱਲ ਆਉਂਦੀ ਹੈ, ਆਲਰੇਡੀ ਇਹ ਪ੍ਰੋਸੈਸ ਕਾਫੀ ਕੰਪਲੀਕੇਟਡ ਹੁੰਦਾ ਹੈ। ਵੱਡੇ ਤੁਸੀਂ ਕਹਿ ਲਓ, ਖਾਸ ਕਰਕੇ ਅਮਰੀਕਾ ਦੇ ਵਿੱਚ ਗੈਂਗਸਟਰਸ ਨੂੰ ਵੀ ਜਿੱਥੇ ਕਿਸੇ ਹੋਰ ਜੁਰਮ ਲਈ ਨਹੀਂ ਫੜਿਆ ਗਿਆ, ਉਹਨਾਂ ਨੂੰ ਟੈਕਸਿਸ ਕਰਕੇ ਫੜਿਆ ਗਿਆ। ਸੋ ਟੈਕਸਿਸ ਦੇ ਵਿੱਚ ਬਹੁਤ ਸਵਾਲ ਹੁੰਦੇ ਆ ਕਿਸੇ ਨਾਰਮਲ ਟਾਈਮ ਦੇ ਵਿੱਚ ਵੀ, ਅਤੇ ਅੱਜ ਦੀ ਡੇਟ ਦੇ ਵਿੱਚ ਤਾਂ ਜਿਸ ਤਰ੍ਹਾਂ ਸਾਡੇ ਗੈਸਟ ਪਹਿਲੇ ਸਾਨੂੰ ਦੱਸ ਰਹੇ ਸੀ ਕਿ IRS ਨੂੰ ਬਹੁਤ ਸਵਾਲ ਹਨ, ਜੋ ਟੈਕਸ ਪ੍ਰੋਸੈਸ ਕਰਦੇ ਆ ਉਹਨਾਂ ਦੇ ਬਹੁਤ ਸਵਾਲ ਹਨ। ਅਤੇ ਅਗਰ ਅਸੀਂ ਇੱਕ ਆਮ ਜਨਤਾ ਦੇ ਤੌਰ 'ਤੇ ਵੇਖੀਏ, ਸੋ ਇਹ ਗੱਲ ਤਾਂ ਸਾਡੇ ਬਿਲਕੁਲ ਹੀ ਸਮਝ ਤੋਂ ਬਾਹਰ ਹੈਗੀ। ਬਟ ਇਹਨਾਂ ਦੀ ਕੇਸ ਅਸੀਂ ਸਮਝਣ ਦੀ ਕੋਸ਼ਿਸ਼ ਕਰ ਰਹੇ ਹਾਂ, ਅਤੇ ਸਾਨੂੰ ਸਮਝਾਉਣ ਲਈ ਸਾਡੇ ਅੱਜ ਸ਼ਾਮ ਦੇ ਗੈਸਟ ਜੁਆਇਨ ਕਰੇ ਕੈਲੀਫੋਰਨੀਆ ਤੋਂ ਟੈਕਸ ਐਕਸਪਰਟ ਮਿਸਟਰ ਪੁਸ਼ਪਿੰਦਰ ਪਾਤਰਾ ਜੀ। ਪੁਸ਼ਪਿੰਦਰ ਜੀ, ਇੱਕ ਵਾਰੀ ਫਿਰ ਪ੍ਰੋਗਰਾਮ ਦੇ ਵਿੱਚ ਤੁਹਾਨੂੰ ਸਵਾਗਤ ਕਰਦੇ ਹਾਂ। You know, once again, not as a CPA, not as a financial advisor, just as someone ਜਿਨ੍ਹਾਂ ਦੇ ਕੋਲ ਬਹੁਤ ਸਾਲਾਂ ਦਾ ਐਕਸਪੀਰੀਅੰਸ ਹੈਗਾ ਇਸ ਫੀਲਡ ਦੇ ਵਿੱਚ। ਤੁਸੀਂ ਸਾਡੇ ਨਾਲ ਅੱਜ ਇਸ ਟੌਪਿਕ 'ਤੇ ਕੁਛ ਇਨਸਾਈਟ ਸ਼ੇਅਰ ਕਰ ਰਹੇ ਹੋ, ਜਾਣਕਾਰੀ ਸ਼ੇਅਰ ਕਰ ਰਹੇ ਹੋ। ਪੁਸ਼ਪਿੰਦਰ ਜੀ, ਬ੍ਰੇਕ ਤੋਂ ਪਹਿਲੇ ਸਾਡੀ ਗੱਲ ਹੋ ਰਹੀ ਸੀ ਕਿ ਕਿਸ ਤਰ੍ਹਾਂ ਬਹੁਤ ਹੀ ਇੱਕ ਵੱਡੇ ਲੈਵਲ ਦੀ ਲੇਬਰ ਸ਼ਾਰਟੇਜਸ ਮਹਿਸੂਸ ਹੋ ਰਹੀਆਂ, ਅਤੇ ਲੋਕਾਂ ਦੇ ਕਾਫੀ ਟੈਕਸ ਜੋ ਨਾਰਮਲ ਪ੍ਰੋਸੈਸਿੰਗ ਹੈਗੀ ਉਹ ਵੀ ਡਿਲੇਡ ਚੱਲ ਰਹੀ। ਬਟ ਯੂ ਟੋਲਡ ਮੀ ਸਮਥਿੰਗ ਜੋ ਇੱਕ ਇਸ ਚੀਜ਼ ਦਾ ਇੱਕ ਕਿਸਮ ਦਾ ਹੱਲ ਹੋ ਸਕਦਾ ਹੈ, ਇੱਕ ਪ੍ਰੋਐਕਟਿਵ ਅਸੀਂ ਅਪਰੋਚ ਲੈ ਸਕਦੇ ਹਾਂ, ਜਿਹਦੇ ਨਾਲ ਤੁਹਾਡੀ ਸ਼ਾਇਦ ਪ੍ਰੋਸੈਸਿੰਗ ਡਿਲੇਜ਼ ਵੀ ਘੱਟ ਸਕਦੀਆਂ। ਟੈਲ ਅਸ ਅਬਾਊਟ ਦਿਸ। ਓਕੇ, ਸੋ ਇੱਦਾਂ ਹੁੰਦਾ ਅਸ਼ਮਿਤਾ ਜੀ, ਜਦੋਂ ਆਪਾਂ ਟੈਕਸ ਫਾਈਲ ਕਰਦੇ ਹਾਂ, ਸੋ ਆਪਣੀ ਜਿਹੜੀ ਟੈਕਸ ਰਿਟਰਨ ਸਪੈਸ਼ਲੀ ਜਿਹੜੀ ਇਲੈਕਟ੍ਰੋਨਿਕਲੀ ਫਾਈਲ ਹੁੰਦੀ ਆ, ਉਹ IRS ਦਾ ਇੱਕ ਮਾਸਟਰ ਕੰਪਿਊਟਰ ਹੈ, ਉਹਨੇ ਪ੍ਰੋਸੈਸ ਕਰਨਾ ਹੁੰਦਾ। ਸੋ ਉਹ ਕੀ ਕਰਦਾ, ਜਿਹੜੀ ਆਲਰੇਡੀ ਇਨਕਮ ਰਿਪੋਰਟ ਹੋਈ ਹੈ ਅਤੇ ਜਿਹੜੀ ਇਨਕਮ ਆਪਾਂ ਰਿਪੋਰਟ ਕਰਦੇ ਪਏ ਹਾਂ, ਉਹ ਸਾਰੀ ਚੀਜ਼ਾਂ ਮੈਚ ਹੁੰਦੀਆਂ। ਜੇ ਸਾਰਾ ਕੁਛ ਐਗਜ਼ੈਕਟਲੀ ਮੈਚ ਹੋ ਜਾਵੇ ਤਾਂ ਤੁਹਾਡਾ ਜਿਹੜੀ ਪ੍ਰੋਸੈਸਿੰਗ ਹੈ ਇੱਕ ਦਿਨ ਵੀ ਡਿਲੇ ਨਹੀਂ ਹੁੰਦੀ। ਇਫ ਦੇ ਟੈਲ ਯੂ ਕਿ ਤੁਹਾਡਾ ਰਿਫੰਡ 21 ਡੇਜ਼ 'ਚ ਆਊਗਾ, 21 ਡੇਜ਼ ਤੋਂ ਇੱਕ ਦਿਨ ਪਹਿਲਾਂ ਤੁਹਾਡਾ ਰਿਫੰਡ ਤੁਹਾਡੇ ਅਕਾਊਂਟ 'ਚ ਆ ਜਾਂਦਾ। ਸੋ ਦ ਕੀ ਇਜ਼ ਵੀ ਜਦੋਂ ਆਪਾਂ ਟੈਕਸ ਫਾਈਲ ਕਰਨਾ, ਮੇਕ ਸ਼ੋਰ ਡੋਂਟ ਫੋਰਗੇਟ ਐਨੀਥਿੰਗ, ਮੇਕ ਸ਼ੋਰ ਰਿਪੋਰਟ ਸਾਰੇ W2, ਸਾਰੇ 1099, ਓਬਾਮਾ ਕੇਅਰ ਦੀ ਜਿਹੜੀ ਸਬਸਿਡੀ ਆਪਣੀ ਵਾਪਸ ਦੇਣੀ ਬਣਦੀ ਆ ਉਹ ਵਾਪਸ ਕਰੋ, ਜੋ ਵੀ ਕੈਪੀਟਲ ਗੇਨ ਹੈ, ਜੋ ਕੁਛ ਵੀ ਤੁਹਾਡੀ ਰਿਪੋਰਟ ਹੋਇਆ। ਜਿਹੜੇ ਇਸ ਸਾਲ ਹੋਰ ਇੱਕ ਨਵੀਂ ਚੀਜ਼ ਹੈ, ਐਡਵਾਂਸ ਚਾਈਲਡ ਟੈਕਸ ਕ੍ਰੈਡਿਟ ਦੀਆਂ ਜਿਹੜੀਆਂ ਪੇਮੈਂਟਸ ਮਿਲੀਆਂ, ਮੇਕ ਸ਼ੋਰ ਜਿੰਨੀਆਂ ਮਿਲੀਆਂ ਉਨੀ ਹੀ ਅਮਾਊਂਟ ਰਿਪੋਰਟ ਕਰੋ। ਉਹਦੇ ਨਾਲ ਕੀ ਹੈ, ਜਦੋਂ ਸਾਰਾ ਤੁਹਾਡਾ ਡਾਟਾ ਮੈਚ ਹੋ ਗਿਆ, ਦੈਨ ਦੇਰ ਇਜ਼ ਨੋ ਰੀਜ਼ਨ ਟੂ ਡਿਲੇ। ਜਿਨ੍ਹਾਂ ਲੋਕਾਂ ਨੇ ਪਿਛਲੇ ਸਾਲ ਵੀ ਟੈਕਸ ਇੱਦਾਂ ਫਾਈਲ ਕੀਤਾ, ਪ੍ਰੋਪਰਲੀ ਹਰ ਚੀਜ਼ ਰਿਪੋਰਟ ਕੀਤੀ ਹੈ, ਉਹਨਾਂ ਦਾ ਰਿਫੰਡ ਇੱਕ ਦਿਨ ਵੀ ਡਿਲੇ ਨਹੀਂ ਹੋਇਆ। ਜਿਨ੍ਹਾਂ ਨੇ ਕੋਈ ਚੀਜ਼ ਨਹੀਂ ਰਿਪੋਰਟ ਕੀਤੀ ਜਾਂ ਕੋਈ ਚੀਜ਼ ਗਲਤੀ ਹੋਈ ਹੈ, ਉਹਨਾਂ ਦੀ ਪ੍ਰੋਸੈਸਿੰਗ ਡਿਲੇ ਹੋਈ ਹੈ, ਕਿਉਂਕਿ ਉਹਨਾਂ ਦੀ ਪ੍ਰੋਸੈਸਿੰਗ ਨੂੰ ਕੰਪਲੀਟ ਕਰਨ ਲਈ ਇੱਕ ਹਿਊਮਨ ਆਈ ਦੀ ਲੋੜ ਹੈ, ਅਤੇ ਹਿਊਮਨਸ ਉਹਨਾਂ ਕੋਲ ਹੈ ਨਹੀਂ। ਸੋ ਦੈਟ ਇਜ਼ ਅ ਮੇਨ ਥਿੰਗ। ਸੋ ਯੈਸ, ਯੂ ਕੈਨ ਡੂ ਇਟ ਔਨ ਟਾਈਮ, ਤੁਹਾਡੇ ਸਾਰੇ ਪੈਸੇ ਟਾਈਮ 'ਤੇ ਮਿਲ ਸਕਦੇ ਆ। ਤੁਹਾਡੀ ਜ਼ਿੰਮੇਵਾਰੀ ਇਹ ਬਣਦੀ ਹੈ ਕਿ ਕੁਛ ਵੀ ਰਹਿ ਨਾ ਜਾਵੇ।
ਜੀ ਪੁਸ਼ਪਿੰਦਰ ਜੀ ਤੁਸੀਂ ਇੱਕ ਬਹੁਤ ਇੱਥੇ ਇੰਪੋਰਟੈਂਟ ਗੱਲ ਛੇੜੀ ਹੈ ਸੋ ਮੈਂ ਇਹਦੇ ਬਾਰੇ ਵੀ ਤੁਹਾਡੇ ਤੋਂ ਪੁੱਛਣਾ ਚਾਹਾਂਗੀ ਯੂ ਮੈਂਸ਼ਨ ਥੀਸ ਚਾਈਲਡ ਟੈਕਸ ਕ੍ਰੈਡਿਟਸ ਰਾਈਟ ਸੋ ਪਿਛਲੇ 2 ਸਾਲਾਂ ਦੇ ਵਿੱਚ ਸਰਕਾਰ ਵੱਲੋਂ ਅਸੀਂ ਇੱਕ ਕਿਸਮ ਦੇ ਆਪਣੇ ਆਪ ਨੂੰ ਬਲੈਸਡ ਵੀ ਮੰਨਦੇ ਹਾਂ ਕਿ ਅਸੀਂ ਇਸ ਮੁਲਕ ਦੇ ਵਿੱਚ ਰਹਿੰਦੇ ਜਿੱਥੇ ਕਿੰਨੀ ਸਹੂਲਤਾਂ ਸਰਕਾਰ ਵੱਲੋਂ ਦਿੱਤੀਆਂ ਗਈਆਂ ਫਾਈਨੈਂਸ਼ੀਅਲ ਅਸਿਸਟੈਂਸ ਲਈ ਬਟ ਜਿੱਥੇ ਟੈਕਸਿਸ ਦੀ ਗੱਲ ਆਉਂਦੀ ਹੈ ਇਹ ਚੀਜ਼ ਇੱਕ ਹੋਰ ਕੰਪਲੀਕੇਸ਼ਨ ਐਡ ਕਰ ਦਿੰਦੀ ਹੈ ਭਾਵੇਂ ਉਹ ਚਾਈਲਡ ਟੈਕਸ ਕ੍ਰੈਡਿਟਸ ਹੋਣ ਜਿਨ੍ਹਾਂ ਦੇ ਬੱਚਿਆਂ ਕਰਕੇ ਉਹਨਾਂ ਨੂੰ ਸਰਕਾਰ ਵੱਲੋਂ ਐਡੀਸ਼ਨਲ ਪੈਸੇ ਮਿਲੇ ਸੀ ਜਾਂ ਰੈਗੂਲਰ ਸਟਿਮੂਲਸ ਪੇਮੈਂਟਸ ਹੋਣ ਜੋ ਕਾਫੀ ਸਾਰਿਆਂ ਨੂੰ ਮੈਜੋਰਿਟੀ ਆਫ ਅਮਰੀਕਨਸ ਨੂੰ ਮਿਲੀਆਂ ਸੀ ਔਰ ਈਵਨ ਇਫ ਵੀ ਗੋ ਔਨ ਦ ਪ੍ਰੋਫੈਸ਼ਨਲ ਸਾਈਡ ਜਿਨ੍ਹਾਂ ਨੂੰ EIDL ਐਮਰਜੈਂਸੀ ਇੰਜਰੀ ਡਿਜ਼ਾਸਟਰ ਲੋਨਸ ਜਾਂ ਸਮਾਲ ਬਿਜ਼ਨਸ ਲੋਨਸ ਮਿਲੇ ਸੀ ਉਹਨਾਂ ਨੂੰ ਇਨ ਚੀਜ਼ਾਂ ਨੂੰ ਬ੍ਰੌਡਲੀ ਸਪੀਕਿੰਗ ਆਪ ਦੇ ਟੈਕਸਿਸ ਦੇ ਵਿੱਚ ਕਿਸ ਤਰ੍ਹਾਂ ਫੈਕਟਰ ਕਰਨਾ ਚਾਹੀਦਾ ਹੈ ਓਕੇ ਸੋ ਜਿਹੜੀਆਂ EIDL ਹੈਗਾ ਉਹ ਲੋਨ ਹੈ ਉਹ everybody have to pay it back so ਉਹਦਾ ਟੈਕਸ ਨਾਲ ਕੋਈ ਪ੍ਰੋਬਲਮ ਨਹੀਂ ਹੈਗੀ ਸਿਰਫ ਜਿਹੜਾ ਇੰਟਰਸਟ ਪਾਰਟ ਆ ਉਹ ਡਿਡਕਸ਼ਨ ਚ ਆ ਜਾਊਗਾ ਜਿਹੜਾ PPP ਲੋਨ ਆ ਜਿਨ੍ਹਾਂ ਨੇ ਆਲਰੇਡੀ ਫॉरगिवनेस ਦੀ ਐਪਲੀਕੇਸ਼ਨ ਭਰੀ ਹੋਈ ਆ ਫॉरगिव ਹੋ ਚੁੱਕਿਆ ਉਹਨਾਂ ਨੂੰ ਵੀ ਉਹ ਇਨਕਮ ਟੈਕਸ ਦੇ ਵਿੱਚ ਸ਼ੋਅ ਕਰਨ ਦੀ ਨਹੀਂ ਲੋੜ ਇਹ ਆਲਰੇਡੀ IRS ਨੇ ਅਨਾਉਂਸ ਕੀਤਾ ਹੋਇਆ ਕੁਝ ਸਟੇਟਸ ਹੈਗੀਆਂ ਉਹ ਤੇ ਟੈਕਸ ਚਾਰਜ ਕਰਨਗੀਆਂ ਪਰ IRS ਫੈਡਰਲ ਲੈਵਲ ਤੇ ਕੋਈ ਟੈਕਸ ਨਹੀਂ ਹੈਗਾ ਉਹਦਾ ਤੇ ਜਿਹੜੀਆਂ ਦੂਜੀਆਂ ਹੈਗੀਆਂ ਜਿਵੇਂ ਐਡਵਾਂਸ ਚਾਈਲਡ ਟੈਕਸ ਕ੍ਰੈਡਿਟ ਮਿਲਿਆ ਲੋਕਾਂ ਨੂੰ ਉਹ ਜਿੰਨਾ ਤੋਂ ਉਹਨੂੰ ਮਿਲ ਚੁੱਕਾ ਕਿਉਂਕਿ ਜਿਹੜਾ ਬੱਚਾ 5 ਸਾਲ ਤੋਂ ਛੋਟਾ ਉਹਦਾ 3600 ਬਣਦਾ 5 ਸਾਲ ਤੋਂ ਲੈ ਕੇ 17 ਸਾਲ ਤੱਕ ਦਾ 3000 ਬਣਦਾ ਸੋ ਜਿੰਨਾ ਤੋਂ ਉਹਨੂੰ ਆਲਰੇਡੀ ਮਿਲ ਚੁੱਕਿਆ ਜਿਹੜਾ ਹਰ ਮਹੀਨੇ ਪੇਮੈਂਟ ਆਉਂਦੀ ਨਾ ਕਿਸੇ ਨੂੰ 500 ਕਿਸੇ ਨੂੰ 550 ਉਹ ਜਿੰਨੀ ਤੁਹਾਨੂੰ ਪੇਮੈਂਟ ਆ ਚੁੱਕੀ ਆ ਤੁਸੀਂ ਉਨੀ ਰਿਪੋਰਟ ਕਰ ਦਿਓ ਜਿਹੜਾ ਬੈਲੈਂਸ ਹੈਗਾ ਉਹ ਤੁਹਾਡੇ ਰਿਫੰਡ 'ਚ ਐਡ ਕਰ ਦੇਣਾ ਉਹਨਾਂ ਨੇ ਅੱਛਾ ਜੀ ਸੋ ਯੈਸ ਐਵਰੀਥਿੰਗ ਜੋ ਵੀ ਤੁਸੀਂ ਟਰੈਕ ਕੀਤਾ ਆਪਣੇ ਜਿੱਥੋਂ ਤੁਸੀਂ ਟੈਕਸ ਭਰਵਾਉਂਦੇ ਹੋ ਆਪਣੇ ਟੈਕਸ ਐਡਵਾਈਜ਼ਰ ਕੋਲ ਜਾਓ ਉਹਨੂੰ ਪ੍ਰੋਪਰਲੀ ਸਾਰਾ ਪੇਪਰ ਵਰਕ ਸਾਰੀ ਇਨਫੋਰਮੇਸ਼ਨ ਕਰੈਕਟ ਦਿਓ ਸੋ ਤੁਹਾਡਾ ਤਾਂ ਕਿ ਟੈਕਸ ਦਾ ਜਿਹੜਾ ਫਾਈਲ ਹੈ ਉਹ ਪ੍ਰੋਪਰਲੀ ਟਾਈਮ ਤੇ ਪ੍ਰੋਸੈਸ ਹੋਵੇ जी I mean I think it's very important कि you know लोगों ਨੂੰ ਕਿਸੇ professional ਕਿਸੇ expert ਦੀ help ਲੈਣੀ ਚਾਹੀਦੀ ਹੈ because the worst thing you want to do is ਤੁਸੀਂ ਕੁਝ ਗਲਤ ਪਾ ਦਿਓ ਜਾਂ ਲਿਖ ਦਿਓ ਉਹਦੇ ਨਾਲ ਤੁਹਾਨੂੰ ਜੁਰਮਾਨਾ ਹੋਏ or even worse you know ਜੋ refund ਤੁਹਾਡਾ ਬੰਦਾ ਵੀ ਹੈਗਾ ਉਹ for nothing delay ਹੋਏ because ਤੁਹਾਡੇ paperwork ਨਹੀਂ ਸਹੀ ਸੀਗਾ so definitely professional help I think is the best advice here you know a lot of our ਜੋ ਕਮਿਊਨਿਟੀ ਦੇ ਵਿੱਚ ਖਾਸ ਕਰਕੇ ਸਾਊਥ ਏਸ਼ੀਅਨ ਕਮਿਊਨਿਟੀ ਦੇ ਵਿੱਚ ਐਂਟਰਪ੍ਰੀਨਿਓਰਸ਼ਿਪ ਬਹੁਤ ਹੈਗੀ ਐਂਡ ਦਿਸ ਇਜ਼ ਵਨ ਆਫ ਦੋਜ਼ ਥਿੰਗਸ ਵੇਅਰ ਯੂ ਨੋ ਟੈਕਸਿਸ ਦਾ ਬਹੁਤ ਵੱਡਾ ਰੋਲ ਪਲੇ ਹੁੰਦਾ ਹੈ ਦਿਸ ਈਅਰ ਸਪੈਸ਼ਲੀ ਆਈ ਥਿੰਕ ਓਵਰਆਲ ਪ੍ਰੋਫੈਸ਼ਨਲ ਵਰਲਡ ਦੇ ਵਿੱਚ ਇੰਨੇ ਚੇਂਜਸ ਆਏ ਵੈਦਰ ਇਟ ਵਾਜ਼ ਸੈਲਫ ਇੰਪਲੋਇਡ ਪੀਪਲ ਔਰ ਈਵਨ ਲੋਕੀ ਜਿਨ੍ਹਾਂ ਦੀ ਜੌਬਾਂ ਸੀਗੀਆਂ ਖਾਸ ਕਰਕੇ ਯੂ ਨੋ ਵਾਈਟ ਕਾਲਰ ਜੌਬਸ ਆਫਿਸਿਸ ਦੇ ਵਿੱਚ ਉਹ ਕੰਮ ਕਰਦੇ ਸੀ ਐਂਡ ਦੈਨ ਦੇ ਵਰ you know forced to work at home right so ਲੋਕੀ realize ਨਹੀਂ ਕਰਦੇ ਜਦੋਂ ਤੁਹਾਨੂੰ work from home ਵੀ ਕਰਨਾ ਪੈਂਦਾ ਹੈ ਤੁਹਾਡੇ ਜੋ ਬਿਜਲੀ ਦਾ ਖਰਚਾ ਅਗਰ ਤੁਸੀਂ ਸਾਰਾ ਦਿਨ ਲੈਪਟਾਪ ਯੂਜ਼ ਕਰ ਰਹੇ ਹੋ or any you know office related expenses ਉਹ ਵੀ taxes ਦੇ ਵਿੱਚ ਤੁਸੀਂ ਗਿਣ ਸਕਦੇ ਹੋ how does that work specifically ਜੋ ਇਹ work from home ਦਾ ਮਾਡਲ ਹੈਗਾ ਇਹ ਕਿਸ ਤਰ੍ਹਾਂ ਤੁਸੀਂ taxes ਦੇ ਵਿੱਚ ਫੈਕਟਰ ਕਰ ਸਕਦੇ ਹੋ ਅਨਫੋਰਚੂਨੇਟਲੀ ਅਸ਼ਮਿਤਾ ਜੀ ਜਿਹੜਾ ਬੰਦਾ W2 EMPLOYEE ਹੈ ਉਹਨੂੰ ਘਰੋਂ ਕੰਮ ਕਰਨਾ ਪੈ ਰਿਹਾ ਉਹਨੂੰ ਜੇਬ ਵਿੱਚੋਂ ਕਾਫੀ ਐਕਸਪੈਂਸਿਸ ਕਰਨੇ ਪਏ ਆ not even single penny is deductible oh my goodness sorry for that ਇਹਦੇ ਲਈ ਤੁਸੀਂ ਕੰਪਨੀ ਨੂੰ ਜ਼ਰੂਰ ਰੀਇੰਬਰਸਮੈਂਟ ਲੇਕਿਨ ਸਬਮਿਟ ਕਰੋ ਕਿ ਮੈਂ ਯੂ نو ਘਰੋਂ ਕੰਮ ਕੀਤਾ ਐਂਡ ਮੈਨੂੰ 4 ਕੱਪ ਜੋ ਕਾਫੀ ਦੇ ਬਣਾਉਣੇ ਪਏ ਤੇ ਮੇਰਾ ਜੋ ਇੰਟਰਨੈਟ ਦਾ ਖਰਚਾ ਵਧਿਆ ਬਟ ਯੂ نو ਇਨ ਆਲ ਸੀਰੀਅਸਨੈਸ ਆਫ ਕੋਰਸ ਜੋ ਸਾਡੇ ਸੈਲਫ ਇੰਪਲੋਇਡ ਹਨ ਉਹਨਾਂ ਦੇ ਲਈ ਕਾਫੀ ਯੂ نو ਇਨਫੋਰਮੇਸ਼ਨ ਅਸੀਂ ਇੱਥੇ ਸ਼ੇਅਰ ਕਰਨਾ ਚਾਹੁੰਦੇ ਤੁਹਾਡੇ ਰਾਹੀਂ ਬਿਕਾਜ਼ ਦਿਸ ਇਜ਼ ਅ ਬਿਗ ਡੀਲ ਰਾਈਟ ਖਾਸ ਕਰਕੇ self-employed community ਦੇ ਵਿੱਚ W2 versus 1099 and all of this stuff tax season ਦੇ ਵਿੱਚ ਕਾਫੀ messy ਹੋ ਜਾਂਦਾ ਹੈ that is what I'm going to talk about next and ਕੀ ਉਹਨਾਂ ਨੂੰ ਤਿਆਰੀਆਂ already ਸ਼ੁਰੂ ਕਰਨੀ ਚਾਹੀਦੀਆਂ because we know ਕਿ personal ਤੁਹਾਡੀ tax deadline ਵੱਖਰੀ ਹੁੰਦੀ ਹੈ ਹਾਲੇ ਤੱਕ ਤਾਂ ਉਹਨਾਂ ਨੇ ਕੋਈ extension ਨਹੀਂ announce ਕੀਤੀ so April 15th is tax day
ਜਨਵਰੀ 24 ਤੋਂ ਲੈ ਕੇ ਅਪ੍ਰੈਲ 15 ਤੱਕ ਤੁਹਾਡੇ ਕੋਲ ਟੈਕਸ ਫਾਈਲ ਕਰਨ ਦਾ ਟਾਈਮ ਫਰਮ ਅ ਪਰਸਨਲ ਲੈਵਲ ਬਿਜ਼ਨਸ ਤੌਰ ਤੇ ਯੂ ਹੈਵ ਮੋਰ ਟਾਈਮ we'll talk about some of the business stuff ਇੱਥੇ ਇੱਕ ਹੋਰ ਛੋਟੀ ਜਿਹੀ ਬ੍ਰੇਕ ਲਈ ਰੁਕ ਰਹੇ ਹਾਂ ਪੁਸ਼ਪਿੰਦਰ ਜੀ ਡੋਂਟ ਗੋ ਐਨੀਵੇਅਰ ਵਿਊਅਰਸ ਤੁਸੀਂ ਵੀ ਕਿਤੇ ਨਾ ਜਾਓ ਖਾਸ ਕਰਕੇ ਜੋ ਸਾਡੇ ਐਂਟਰਪ੍ਰੈਨਿਓਰਸ ਤੇ ਬਿਜ਼ਨਸ ਓਨਰਸ ਵੇਖ ਰਹੇ ਹੈ ਤੁਹਾਡੇ ਟੈਕਸਿਸ ਬਾਰੇ ਜਾਣਕਾਰੀ ਸ਼ੇਅਰ ਕਰਾਂਗੇ ਬ੍ਰੇਕ ਤੋਂ ਉਸ ਪਾਰ ਬ੍ਰੇਕ ਤੋਂ ਬਾਅਦ ਮੁੜ ਹਾਜ਼ਰ ਹੋਏ ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਅੱਜ ਦਾ ਮੁੱਦਾ ਤੇ ਅੱਜ ਅਸੀਂ ਗੱਲ ਕਰ ਰਹੇ ਹਾਂ ਤੁਹਾਡੇ ਟੈਕਸਿਸ ਬਾਰੇ ਖਾਸ ਕਰਕੇ ਅਗਰ ਤੁਸੀਂ ਬਿਜ਼ਨਸ ਓਨਰ ਹੈਗੇ ਐਂਟਰਪ੍ਰੈਨਿਓਰ ਹੋ ਸੈਲਫ ਇੰਪਲੋਇਡ ਹੋ ਇਸ ਵਾਰੀ ਇੱਕ ਵਾਰੀ ਫਿਰ ਟੈਕਸ ਸੀਜ਼ਨ ਆ ਖੜਿਆ ਤੇ ਬਹੁਤ ਹੀ ਕੰਪਲਿਕੇਟਡ ਸੀਜ਼ਨ ਇਹ ਲੱਗਦਾ ਹੈ ਹੋਣ ਜਾ ਰਿਹਾ ਹੈ ਇੱਕ ਪਰਸਨਲ ਲੈਵਲ 'ਤੇ ਬਿਜ਼ਨਸ ਲੈਵਲ 'ਤੇ ਤਾਂ ਹੋਰ ਵੀ ਡਿਫਿਕਲਟੀਜ਼ ਅਸੀਂ ਐਂਟੀਸਿਪੇਟ ਕਰ ਸਕਦੇ ਹਾਂ ਬਟ ਕੋਈ ਗੱਲ ਨਹੀਂ ਅਸੀਂ ਇਹਦੇ ਬਾਰੇ ਸਾਰੀ ਜਾਣਕਾਰੀ ਤੁਹਾਡੇ ਨਾਲ ਆਲਰੇਡੀ ਸ਼ੇਅਰ ਕਰਨੀ ਸ਼ੁਰੂ ਕਰਤੀ ਅਤੇ ਕਰਦੇ ਰਹਾਂਗੇ ਥਰੂ ਆਊਟ ਦਿਸ ਟੈਕਸ ਸੀਜ਼ਨ ਬਟ ਅੱਜ ਸਾਡੇ ਨਾਲ ਜੁੜੇ ਹਨ ਕੈਲੀਫੋਰਨੀਆ ਤੋਂ ਪੁਸ਼ਪਿੰਦਰ ਪਾਤਰਾ ਜੀ ਪੁਸ਼ਪਿੰਦਰ ਜੀ ਯੂ ਨੋ ਵੀ ਟਾਕਡ ਅ ਲਿਟਲ ਬਿਟ ਅਬਾਊਟ ਸਮ ਆਫ ਦ ਪਰਸਨਲ ਸਟਫ ਰਾਈਟ ਖਾਸ ਕਰਕੇ ਜੋ ਚੀਜ਼ਾਂ ਵੱਖਰੀਆਂ ਹੋਈਆਂ ਪਿਛਲੇ 2 ਸਾਲਾਂ ਦੇ ਵਿੱਚ ਲਾਈਕ ਥੀਸ ਚਾਈਲਡ ਟੈਕਸ ਕ੍ਰੈਡਿਟਸ ਔਰ ਦ ਸਟਿਮੂਲਸ ਜਿੱਥੇ ਸਰਕਾਰ ਨੇ ਤੁਹਾਨੂੰ ਬੇਸਿਕਲੀ ਇੱਕ ਐਡਵਾਂਸ ਦਿੱਤਾ ਹੈ ਤੁਹਾਡੇ ਰੀਫੰਡ ਵਿੱਚੋਂ ਐਂਡ ਹਾਊ ਯੂ ਕੈਨ ਐਡਜਸਟ ਫॉर दैट ਡੈਫੀਨਿਟਲੀ ਪ੍ਰੋਫੈਸ਼ਨਲ ਹੈਲਪ ਇੱਥੇ ਲੋਕਾਂ ਨੂੰ ਵਰਤਣੀ ਚਾਹੀਦੀ ਹੈ ਯੂ ਨੋ ਇਟਸ ਜਿੰਨਾ ਤੁਸੀਂ ਐਕਿਊਰੇਟ ਆਪ ਦੇ ਟੈਕਸਿਸ ਸਬਮਿਟ ਕਰੋਗੇ ਦ ਕੁਇਕਰ ਯੂਲ ਗੈਟ ਯੂਰ ਰੀਫੰਡ ਸੋ ਇਹ ਬਹੁਤ ਇੰਪੋਰਟੈਂਟ ਹੈਗਾ ਵੀ ਵਰ ਟਾਕਿੰਗ ਲਿਟਲ ਬਿਟ ਮੋਰ ਅਬਾਊਟ ਦ ਪ੍ਰੋਫੈਸ਼ਨਲ ਸਾਈਡ ਨਾਓ ਇਹਦੇ ਵਿੱਚ ਹੋਰ ਵੀ ਕੰਪਲਿਕੇਸ਼ਨਸ ਹੋਣੇ ਬਿਫੋਰ ਵੀ ਗੈਟ ਟੂ ਦ ਓਨਰ ਆਪਰੇਟਰ ਅਸੀਂ ਥੋੜ੍ਹੀ ਜਿਹੀ ਗੱਲ ਕਰ ਰਹੇ ਸੀ ਉਹਨਾਂ ਦੇ ਬਾਰੇ ਜੋ ਇੰਪਲੋਇਡ ਹੈਗੇ ਇਨ ਅ ਟ੍ਰੈਡੀਸ਼ਨਲ ਸੈਟਿੰਗ ਕਿਸੇ ਕੰਪਨੀ ਲਈ ਉਹ ਕੰਮ ਕਰਦੇ ਹੈ ਯੂ ਨੋ ਵਰਕ ਫਰਮ ਹੋਮ ਕਰ ਰਹੇ ਹੈ ਯੂ ਨੋ ਇਹੋ ਜਿਹੀ ਸਿਚੁਏਸ਼ਨਸ ਦੇ ਵਿੱਚ ਕਾਫੀਆਂ ਦੇ ਖਾਸ ਕਰਕੇ ਜੋ ਇੱਥੇ ਕਾਰਪੋਰੇਟ ਵਰਲਡ ਦੇ ਵਿੱਚ ਲੋਕੀ ਕੰਮ ਕਰਦੇ ਹੈ ਉਹਨਾਂ ਦੇ ਕੰਪਨੀ ਵੱਲੋਂ ਇਨਵੈਸਟਮੈਂਟ ਅਕਾਊਂਟਸ ਹੁੰਦੇ ਲਾਈਕ ਅ 401k ਇਹੋ ਜਿਹੇ ਵੱਡੇ ਇਨਵੈਸਟਮੈਂਟ ਅਕਾਊਂਟਸ ਐਂਡ 401k ਟ੍ਰੈਡੀਸ਼ਨਲੀ ਤੁਸੀਂ ਉਹਦੇ 'ਚ ਪੈਸੇ ਪਾਉਂਦੇ ਹੋ ਪ੍ਰੀ ਟੈਕਸ with the idea ਕਿ you know down the road ਤੁਸੀਂ ਉਹਨੂੰ ਕੱਢੋਗੇ but because of financial distress I mean ਇਹ ਪਿਛਲੇ 2 ਸਾਲ ਕਾਫੀ financially ਲੋਕੀ ਤੰਗ ਵੀ ਰਹੇ ਹੈ ਐਂਡ ਕਾਫੀਆਂ ਨੇ ਆਪਣੇ 401ks ਤੋਂ ਪੈਸੇ ਕੱਢੇ ਹੈ right because they needed to and of course you know the government had announced ਕਿ because of this unique situation ਤੁਹਾਡੀ ਪੈਨਲਟੀ ਨਹੀਂ ਲੱਗੂਗੀ ਨਾਰਮਲੀ ਪੈਨਲਟੀ ਲੱਗਦੀ ਹੁੰਦੀ ਹੈ ਐਤਕੀ ਉਹਨਾਂ ਨੇ ਕਿਹਾ ਪੈਨਲਟੀ ਵੇਵ ਹੈਗੀ ਕੋਵਿਡ ਕਰਕੇ ਸੋ ਇਸ ਚੀਜ਼ ਨੂੰ ਲੈ ਕੇ ਕੋਈ ਅਪਡੇਟਸ is there anything ਜੋ ਇਸ ਸਾਲ ਡਿਫਰੈਂਟ ਹੋਏਗਾ what do we need to know about 401k penalties Thank you, Aashmeeta ji. This is a very important question because a lot of people got affected with it. So, ਜਿੰਨੇ ਵੀ ਤੁਸੀਂ ਆਪਣੇ 401k ਚੋਂ ਜਾਂ ਟ੍ਰੈਡੀਸ਼ਨਲ IRA ਚੋਂ ਜਾਂ SEP IRA ਵਿੱਚੋਂ ਜਾਂ Roth ਚੋਂ ਕਿਤੋਂ ਵੀ ਤੁਸੀਂ ਪੈਸੇ ਕਢਾਏ ਹੈ ਤੁਹਾਡੇ ਕੋਲ 3 ਸਾਲ ਹੈਗੇ ਆ ਉਹਨੂੰ ਵਾਪਸ ਕਰਨ ਲਈ ਜੇ ਤੁਸੀਂ ਉਹ 3 ਸਾਲਾਂ 'ਚ ਵਾਪਸ ਨਹੀਂ ਕਰਦੇ ਫਿਰ ਤੁਹਾਨੂੰ ਪੈਨਲਟੀ ਤਾਂ ਨਹੀਂ ਲੱਗਣੀ ਪਰ ਤੁਹਾਨੂੰ ਉਹਦੇ ਉੱਤੇ ਟੈਕਸ ਦੇਣਾ ਪੈਣਾ ਓਕੇ ਸੋ ਮਤਲਬ ਨਾਰਮਲੀ ਕੀ ਹੁੰਦਾ ਜੇ ਆਪਾਂ ਰਿਟਾਇਰਮੈਂਟ ਅਕਾਊਂਟ 60 ਤੋਂ ਪਹਿਲਾਂ ਕਢਾ ਲੈਂਦੇ ਆ ਆਪਾਂ ਨੂੰ 10% ਪੈਨਲਟੀ ਪਲੱਸ ਟੈਕਸ ਦੇਣਾ ਹੁੰਦਾ ਸੋ ਕੋਵਿਡ ਕਰਕੇ ਉਹਨਾਂ ਨੇ ਤੁਹਾਨੂੰ ਇੱਕ ਤਰ੍ਹਾਂ ਉਹ ਆਪਦੇ 401k ਚੋਂ ਲੋਨ ਦਿੱਤਾ ਹੈਗਾ 3 ਸਾਲ ਲਈ ਸੋ ਯੂ ਸਟਿਲ ਹੈਵ ਦਿਸ ਈਅਰ ਐਂਡ 2 more years to return it back then in that case there is no taxes there is no penalty you will be even ਪਰ ਜੇ ਫॉर example ਜੇ ਕਿਸੇ ਨੇ ਲੋਨ ਲਿਆ ਇੱਕ ਤਰ੍ਹਾਂ ਮਨੀ ਕਢਾਇਆ ਹੈਗਾ ਪਰ ਵਾਪਸ ਨਹੀਂ ਕੀਤਾ within 3 years ਫਿਰ ਉਹਨਾਂ ਨੂੰ ਉੱਤੇ ਟੈਕਸ ਵੀ ਦੇਣਾ ਪਊਗਾ ਪੈਨਲਟੀ ਨਹੀਂ ਦੇਣੀ ਪੈਣੀ ਕੋਵਿਡ ਕਰਕੇ ਉਹਨਾਂ ਨੇ ਉਹ ਮਾਫ ਕਰਤੀ ਸੀ ਜੀ ਐਂਡ ਇਹ ਮਤਲਬ ਕਲੌਕ ਇਹ ਟਾਈਮਿੰਗ ਸ਼ੁਰੂ ਹੁੰਦੀ ਜੋ 3 ਸਾਲਾਂ ਦੀ ਡਿਊਰੇਸ਼ਨ ਤੁਸੀਂ ਕਹੀ ਹੈ ਫਰਮ ਦ ਡੇਟ ਜਦੋਂ ਤੁਸੀਂ ਪੈਸੇ ਕਢਾਏ ਹੈ ਸੋ ਬੇਸਿਕਲੀ 3 ਟੈਕਸ ਈਅਰਸ ਸੋ ਲਾਸਟ ਈਅਰ ਪੈਸੇ ਕਢਾਏ ਸੋ ਹੁਣ ਇਸ ਆ ਸੀਜ਼ਨ ਹੋ ਗਿਆ 2021 ਟੈਕਸਸ ਦਾ 2022 ਟੈਕਸਸ ਦਾ ਤੇ 2023 ਟੈਕਸ ਸੋ ਇਟ ਬੇਸਿਕਲੀ 3 ਸੀਜ਼ਨ ਦੇ ਵਿੱਚ ਵਾਪਸ ਕਰਨੀ ਹੈ ਅੱਛਾ ਜੀ ਦੈਟਸ ਰੀਅਲੀ ਗੁੱਡ ਟੂ ਨੋ ਐਂਡ ਯੂ ਨੋ ਇਹਦੇ ਵਿੱਚ ਇੱਕ ਫੋਲੋ ਅਪ ਕੁਐਸਚਨ ਅਗਰ ਕੋਈ ਮਲਟੀਪਲ ਟਾਈਮਸ ਕਢਾਉਂਦਾ ਹੈ ਬਿਕੋਜ਼ ਇੱਕ ਵਾਰੀ ਕਢਾਏ ਸ਼ਾਇਦ ਉਹਨਾਂ ਨੂੰ ਹੋਰ ਪੈਸਿਆਂ ਦੀ ਲੋੜ ਪੈ ਗਈ ਦੈਨ ਇਜ਼ ਇਟ ਫॉर ਈਚ ਸੈਪਰੇਟ ਟਾਈਮ ਤੁਹਾਨੂੰ ਸੈਪਰੇਟ ਪੈਨਲਟੀ ਉਸ ਹੀ ਟਾਈਮ ਲਾਈਨ ਦੇ ਦੌਰਾਨ ਹਾਊ ਡਜ਼ ਦੈਟ ਵਰਕ ਅਗਰ ਤੁਸੀਂ 1-2 ਵਾਰੀ ਬਾਰ-ਬਾਰ ਕਢਾਏ no it goes with the total amount in that covid year how much total you got ਅੱਛਾ ਸੋ ਈਵਨ ਦੋ ਕਿ ਤੁਸੀਂ ਇਕੱਠਾ ਨਹੀਂ ਲਿਆ ਬ੍ਰੇਕ 'ਚ ਲੈ ਲਿਆ ਜਾਂ ਡਿਫਰੈਂਟ ਅਕਾਊਂਟ 'ਚ ਲੈ ਲਿਆ ਬਟ ਉਹ ਇੱਕ ਟੈਕਸ ਈਅਰ ਦਾ ਹੀ ਮੰਨਿਆ ਜਾਊਗਾ ਇਟ ਗੋਜ਼ ਬਾਈ ਟੈਕਸ ਈਅਰ
जी once again that's really good to know. I think ਕਾਫੀਆਂ ਨੂੰ ਇਸ ਚੀਜ਼ ਦੇ ਨਾਲ at least ਕੁਛ temporary ਸਹੂਲਤ ਮਿਲੀ ਹੋਣੀ ਹੈ and they have a decent amount of time ਕਿ ਉਸ ਪੈਸੇ ਨੂੰ ਤੁਸੀਂ ਵਾਪਸ ਪਾ ਦਿਓ and avoid that penalty, right? Especially this is a separate thing, but ਜਿੱਥੇ investments ਦੀ ਗੱਲ ਆਉਂਦੀ ਹੈ financially ਕਾਫੀ ਲੋਕਾਂ ਨੂੰ ਤੰਗੀ ਹੋਈ, loss ਵੀ ਬਹੁਤ ਵੱਡੇ ਲੈਵਲ ਤੇ ਹੋਇਆ, but on the other side the stock market at times has done well and ਲੋਕਾਂ ਦੀ ਕੁਛ ਇਨਵੈਸਟਮੈਂਟਸ ਬਹੁਤ ਵਧੀਆ ਤਰੀਕੇ ਨਾਲ ਗਰੋ ਕੀਤੀਆਂ. I mean ਲਗਾਤਾਰ ਅਸੀਂ ਇਸ ਪ੍ਰੋਗਰਾਮ ਦੇ ਵਿੱਚ ਖਾਸ ਕਰਕੇ ਰੀਅਲ ਏਸਟੇਟ ਦੀ ਵੀ ਗੱਲ ਕਰਦੇ ਹਾਂ. What an interesting year the real estate market is having in terms of ਕਿ ਲੋਕਾਂ ਨੂੰ ਖਰੀਦਣ ਲਈ ਮਕਾਨ ਨਹੀਂ ਮਿਲ ਰਹੇ because it's such a hot market right now. But ਇੱਕ ਹੋਰ ਏਰੀਆ ਹੈ ਜਿਹਦੇ ਵਿੱਚ ਇਨਵੈਸਟਮੈਂਟਸ ਬਹੁਤ ਹੀ ਬੂਮ ਕੀਤੀਆਂ in ਪਿਛਲੇ ਕੁਛ ਸਾਲਾਂ ਦੇ ਵਿੱਚ, particularly last year, which is cryptocurrency, right? Yes. So crypto ਬਾਰੇ ਅਸੀਂ viewers ਨਾਲ ਜਾਣਕਾਰੀ share ਕੀਤੀ. I mean it's like financial technical technological trading. It's pretty complicated, but we'll leave it at that. So ਇਹ ਜੋ cryptocurrency ਭਾਵੇਂ ਤੁਹਾਡਾ bitcoin ਹੋਏ ਜਾਂ ਹੋਰ ਵੱਖ-ਵੱਖ ਇਹੋ ਜਿਹੀ ਇਨਵੈਸਟਮੈਂਟਸ ਹੈਗੀਆਂ ਇਹਨਾਂ ਨੂੰ ਲੈ ਕੇ what should we know about filing taxes? ਕੀ ਲੈਵਲ ਹੈਗਾ, ਕਿੱਥੇ ਤੁਸੀਂ ਕੁਛ ਬੱਚਤ ਕਰ ਸਕਦੇ ਹੋ ਇਹੋ ਜਿਹੀ ਇਨਵੈਸਟਮੈਂਟਸ ਨੂੰ ਲੈ ਕੇ? So Aashmeeta ji, crypto is a very interesting topic. So honestly ਇਹਦਾ ਜਿਹੜਾ ਟੈਕਨੀਕਲ ਸਾਈਡ ਹੈ, ਕਿੱਦਾਂ ਇਹ ਬਣੀ, ਕਿੱਥੇ ਜਾਣਾ ਇਹਨੇ, ਉਹਦੇ ਬਾਰੇ ਤਾਂ ਮੈਂ ਵੀ ਕੁਝ ਨਹੀਂ ਦੱਸ ਸਕਦਾ. ਪਰ ਰਿਗਾਰਡਿੰਗ ਟੈਕਸਸ, ਯੈਸ ਆਈ ਕੈਨ ਟੈਲ ਯੂ ਪ੍ਰੀਟੀ ਮਚ ਵਾਟ ਵੀ ਨੀਡ ਟੂ. ਸੋ ਕ੍ਰਿਪਟੋ ਇਜ਼ ਲਾਈਕ ਅ ਪ੍ਰੋਪਰਟੀ. ਤੁਸੀਂ ਇੱਕ ਮਕਾਨ ਲੈ ਲਿਆ ਜਾਂ ਕ੍ਰਿਪਟੋ ਕਰੰਸੀ ਲੈ ਲਈ, ਸੇਮ ਥਿੰਗ ਆ. IRS ਦੀ ਨਿਗਾਹ ਦੇ ਵਿੱਚ ਇਟਸ ਅ ਪ੍ਰੋਪਰਟੀ, ਇਟਸ ਜਸਟ ਲਾਈਕ ਅ ਗੋਲਡ. ਸੋ ਜਿੰਨਾ ਵੀ ਤੁਸੀਂ ਇਹਦੇ ਵਿੱਚ ਪ੍ਰੋਫਿਟ ਲਿਆ ਹੈਗਾ, ਇਟਸ ਅ ਟੈਕਸੇਬਲ ਇਨਕਮ, ਬਟ ਇਟ ਇਜ਼ ਕੰਸੀਡਰਡ ਐਜ਼ ਅ ਕੈਪੀਟਲ ਗੇਨ. ਸੋ ਕੈਪੀਟਲ ਗੇਨ ਦੇ ਵਿੱਚ ਦੋ ਕੈਟਾਗਰੀਆਂ ਹੁੰਦੀਆਂ. ਜੇ ਤੁਸੀਂ ਉਹ ਪ੍ਰੋਪਰਟੀ 1 ਸਾਲ ਦੇ ਵਿੱਚ ਲੈ ਕੇ ਵੇਚ ਦਿੱਤੀ, ਫਿਰ ਉਹ ਹੁੰਦੀ ਹੈ ਸ਼ਾਰਟ ਟਰਮ. ਜੇ ਤੁਸੀਂ ਉਹ 1 ਸਾਲ ਤੋਂ 12 ਮਹੀਨੇ ਤੋਂ 1 ਸਾਲ ਤੋਂ ਬਾਅਦ ਵੇਚੀ ਹੈ, ਫਿਰ ਉਹ ਕੰਸੀਡਰ ਕੀਤੀ ਜਾਂਦੀ ਹੈ ਲੌਂਗ ਟਰਮ ਕੈਪੀਟਲ ਗੇਨ. ਸੋ ਲੌਂਗ ਟਰਮ ਕੈਪੀਟਲ ਗੇਨ 'ਚ ਤੁਹਾਡੇ ਕੋਲ ਆਪਸ਼ਨ ਹੈਗੀ ਆ ਵੀ ਜੇ ਤੁਸੀਂ ਹਸਬੈਂਡ ਐਂਡ ਵਾਈਫ ਟੁਗੈਦਰ ਹੈਗੇ ਹੋ, ਟੁਗੈਦਰ ਫਾਈਲ ਕਰਦੇ ਹੋ, ਤਾਂ 80,000 ਤੱਕ 80,800 ਤੱਕ ਤੁਸੀਂ ਉਹ 'ਤੇ ਕੋਈ ਟੈਕਸ ਨਹੀਂ ਦੇਣਾ. ਅੱਛਾ ਜੀ, ਜੇ ਉਹ ਲੌਂਗ ਟਰਮ ਹੈਗੀ ਹੈ. ਪਰ ਜੇ ਉਹ ਸ਼ਾਰਟ ਟਰਮ ਹੈਗੀ ਹੈ, ਸੋ ਜਿਹੜੀ ਵੀ ਤੁਸੀਂ ਬ੍ਰੈਕਟ 'ਚ ਹੈਗੇ ਹੋ, ਤੁਹਾਨੂੰ ਉਹ 'ਤੇ ਪ੍ਰੋਪਰ ਆਰਡੀਨਰੀ ਇਨਕਮ ਟੈਕਸ ਪੈ ਜਾਣਾ ਜੀ. ਉਹਨੂੰ ਸੇਵ ਕਰਨ ਦਾ ਕੋਈ ਤਰੀਕਾ ਨਹੀਂ. ਜੀ ਐਂਡ ਵਨਸ ਅਗੇਨ I mean ਅਸੀਂ ਇਨਕਰੇਜ ਕਰਦੇ ਹਾਂ ਕਿ ਲੋਕੀ ਇਹੋ ਜਿਹੀ ਚੀਜ਼ਾਂ ਬਾਰੇ ਹੋਰ ਜਾਣਕਾਰੀ ਪਾਉਣ ਬਿਕਾਜ਼ I mean it's the way of the world. ਪੂਰੀ ਦੁਨੀਆ ਉਸ ਪਾਸੇ ਤੁਰ ਰਹੀ ਹੈ. ਇੱਕ ਚੀਜ਼ ਹੋਰ, ਸੌਰੀ ਅਸ਼ਮਿਤਾ ਜੀ, ਜੇ ਤੁਸੀਂ ਕ੍ਰਿਪਟੋ ਨੂੰ ਲੌਂਗ ਟਰਮ ਇਨਵੈਸਟਮੈਂਟ ਲੈ ਕੇ ਚੱਲਦੇ ਹੋ, ਫਾਰ ਐਗਜ਼ਾਮਪਲ ਯੂ ਆਰ ਗੋਇੰ ਟੂ ਕੀਪ ਇਟ ਫॉर ਨੈਕਸਟ 20-30 years, ਉਹਦੇ ਲਈ ਇੱਕ ਹੋਰ ਗੁੱਡ ਆਪਸ਼ਨ ਹੈਗੀ ਆ. ਜੇ ਤੁਸੀਂ ਆਪਦਾ ਇੱਕ ਰੌਥ IRA ਅਕਾਊਂਟ ਖੁਲਾਓ, ਉਹਦੇ ਵਿੱਚ ਕ੍ਰਿਪਟੋ ਪਾਓ, ਉਹਦੇ ਥਰੂ ਇਨਵੈਸਟ ਕਰੋ, ਤੇ ਉਹਦੀ ਜਿਹੜੀ ਰੌਥ IRA ਦੇ ਵਿੱਚ ਜਿੰਨਾ ਵੀ ਪ੍ਰੋਫਿਟਸ ਹੁੰਦੇ ਆ, ਉਹਦੇ ਤੇ ਕੋਈ ਟੈਕਸ ਨਹੀਂ ਹੁੰਦਾ if you take the money out after you are 59 and a half. Wow. So yes, there is a way to save money. Yeah. That's great advice ਕਿ ਅਗਰ ਤੁਸੀਂ ਕ੍ਰਿਪਟੋ ਵਿੱਚ ਕੁਛ ਉਸ ਪਾਸੇ ਜਾਣਾ ਹੈਗਾ, use some of these traditional investment accounts like a Roth IRA ਜੋ ਤੁਹਾਨੂੰ ਕਾਫੀ ਇੱਕ traditional setup offer ਕਰਦਾ ਹੈ ਇਨ ਚੀਜ਼ਾਂ ਲਈ. Good to know about that. And I like ਕਿ ਤੁਸੀਂ ਪੁਸ਼ਪਿੰਦਰ ਜੀ ਇੱਥੇ ਕ੍ਰਿਪਟੋ ਨੂੰ ਇੱਕ ਰੀਅਲ ਏਸਟੇਟ ਦੇ ਨਾਲ ਕੰਪੇਅਰ ਕੀਤਾ. I think that is a great way to describe it. Understanding ਲਈ, right? Like ਹੌਲੀ ਇਸ ਚੀਜ਼ ਬਾਰੇ ਵੀ ਸਾਨੂੰ ਸਾਰਿਆਂ ਨੂੰ ਸਮਝ ਆਊਗੀ, ਸੋਝੀ ਆਊਗੀ, but until then it's good to understand it and visualize it that way. ਕਿ ਤੁਸੀਂ ਇੱਕ ਡਿਜੀਟਲ ਬੇਸਿਕਲੀ ਪ੍ਰੋਪਰਟੀ ਲੈ ਲਈ ਹੈ and ਉਹਦੀ ਕੀਮਤ ਵੱਧਦੀ ਹੈ, ਘਟਦੀ ਹੈ depending on the market. Very interesting. So okay, ਇਹ ਤਾਂ ਚਲੋ ਆਪਣੀ ਇਨਵੈਸਟਮੈਂਟਸ ਹੋ ਗਈਆਂ. There is stuff I want to ask specifically about
now businesses, right? ਅਸੀਂ ਥੋੜਾ ਜਿਹਾ PPP loans ਬਾਰੇ paycheck protection plan program ਬਾਰੇ ਪਹਿਲੇ ਵੀ ਗੱਲ ਕੀਤੀ ਸੀ. This was a fantastic program ਜੋ ਸਰਕਾਰ ਨੇ ਸ਼ੁਰੂ ਕੀਤਾ ਸੀ 2020 ਦੇ ਵਿੱਚ, ਜਿਹਦੇ ਨਾਲ ਜੋ businesses ਨੂੰ business ਹੀ ਆਉਣਾ ਬੰਦ ਹੋ ਗਿਆ ਸੀ, ਉਹ ਲੋਕਾਂ ਨੂੰ employees ਨੂੰ ਛੱਡ ਰਹੇ ਸੀ because they couldn't afford ਆਪ ਦੇ employees ਨੂੰ ਰੱਖਣਾ afford ਨਹੀਂ ਕਰ ਸਕਦੇ, ਖਾਸ ਕਰਕੇ small businesses, ਉਹਨਾਂ ਨੂੰ ਦਿੱਤਾ ਗਿਆ ਸਿਰਫ ਤਾਂ ਸਿਰਫ employees ਨੂੰ retain ਕਰਨ ਲਈ, ਉਹਨਾਂ ਦੇ ਜੋ ਛੋਟੇ ਮੋਟੇ ਖਰਚੇ operating expenses ਕੁਝ ਸੀਗੇ ਉਹਨਾਂ ਨੂੰ continue ਕਰਨ ਲਈ. So you know, once again PPP loans, ਇਹ loans tax ਤੁਹਾਡੇ tax portfolio ਦੇ ਵਿੱਚ ਕਿਸ ਤਰ੍ਹਾਂ fit ਆਉਂਦੇ ਹੈ? Obviously you know the loans are not available right now, but ਜਿਨ੍ਹਾਂ ਨੇ loans ਲਿੱਤੇ ਹੋਏ ਹੈ ਪਹਿਲੇ ਤੋਂ, ਜੋ ਪਿਛਲੇ ਸਾਲ ਦੇ taxes file ਕਰੇ, ਉਹਨਾਂ ਨੂੰ ਕੀ ਪਤਾ ਹੋਣਾ ਚਾਹੀਦਾ? So honestly ਜਿਹੜੇ ਇਹ PPP ਲੋਨ ਤੇ EIDL ਲੋਨ ਨੇ, ਸੋ ਜਿਹੜਾ PPP ਲੋਨ ਹੈ ਜੇ ਤਾਂ ਤੁਹਾਡਾ ਮਾਫ ਹੋ ਗਿਆ, ਨਾਰਮਲੀ ਜਦੋਂ ਲੋਨ ਮਾਫ ਹੁੰਦੇ ਆ ਉਹ ਤੁਹਾਡੀ ਟੈਕਸੇਬਲ ਇਨਕਮ ਮੰਨੀ ਜਾਂਦੀ ਹੈ ਇਨ ਨਾਰਮਲ ਈਅਰਸ ਜੀ. ਬਿਕੋਜ਼ ਆਫ ਕੋਵਿਡ ਇਹ PPP ਲੋਨ ਇੱਕ ਐਮਰਜੈਂਸੀ ਲੋਨ ਸੀਗਾ, ਐਮਰਜੈਂਸੀ ਤਰੀਕੇ ਨਾਲ ਮਾਫ ਕੀਤਾ ਉਹਨਾਂ ਨੇ. ਸੋ ਇਹ ਜਿਹੜੇ PPP ਲੋਨ ਜਿਹੜਾ ਮਾਫ ਹੋ ਚੁੱਕਾ ਹੈ, ਇਹਦੇ ਤੇ ਕੋਈ ਟੈਕਸ ਨਹੀਂ ਦੇਣ ਦੀ ਲੋੜ, ਇਟਸ ਅ ਟੈਕਸ ਐਗਜ਼ੈਂਪਟ ਜੀ. ਐਟ ਦਾ ਸੇਮ ਟਾਈਮ ਡਬਲ ਜਿਹੜਾ ਬੈਨੀਫਿਟ ਗਵਰਨਮੈਂਟ ਦੇ ਰਹੀ ਹੈ, ਤੁਸੀਂ PPP ਲੋਨ ਨਾਲ ਜੋ ਐਕਸਪੈਂਸਿਸ ਕੀਤੇ ਹੈ, the expenses could be payroll, rent or utilities, so ਜਿਹੜੇ ਐਕਸਪੈਂਸਿਸ ਕੀਤੇ ਉਹ ਟੈਕਸ ਡਿਡਕਟੇਬਲ. ਸੋ ਟੈਕਨੀਕਲੀ ਗਵਰਨਮੈਂਟ ਦੇ ਮਨੀ ਨਾਲ ਤੁਸੀਂ ਉਹ ਐਕਸਪੈਂਸ ਕੀਤੇ ਹੈ and they are still tax deductible. That is a double benefit to the business owners. Ji. So they don't need to exclude that expense that they paid with the PPP loan. Okay. They can still include that in their profit loss. Yes. Ji. So there is, I mean, I think that is overall good news कि किस तरह तुसी इन्हां नू include कर सकदे हो. But you know, once again, I think a lot of it will depend कि हर एक दी individual situation की हैगी, की exemptions उन्हां नू मिलियां, खास करके since it is a loan, but ए सरकार वालों loan banks राही दिता गया, so there is a few layers here. I want to talk a little bit about ये जो ਖਾਸ ਕਰਕੇ EMPLOYEES ਨੂੰ ਲੈ ਕੇ ਕੁਝ ਕ੍ਰੈਡਿਟਸ ਦਿੱਤੇ ਗਏ ਐਂਡ ਕੁਝ ਸਪੈਸੀਫਿਕ ਬਿਜ਼ਨਸ ਏਰੀਆਜ਼ ਬਾਰੇ ਜੋ ਕਿ ਇੱਕ ਵਾਰੀ ਫਿਰ ਸਾਡੀ ਕਮਿਊਨਿਟੀ ਦੇ ਵਿੱਚ ਬਹੁਤ ਪ੍ਰਫੁੱਲਤ ਹੁੰਦੇ ਆ. we see a lot more of these, so ਇਹਨਾਂ ਦੇ ਬਾਰੇ ਗੱਲ ਕਰਾਂਗੇ. And I'm going to ask you some, you know, closing thoughts, words of advice for the upcoming tax season. ਇੱਕ ਹੋਰ ਬ੍ਰੇਕ ਲਈ ਇੱਥੇ ਰੁਕ ਰਹੇ ਹਾਂ. ਪੁਸ਼ਪਿੰਦਰ ਜੀ, don't go anywhere. Viewers, ਤੁਸੀਂ ਵੀ ਇਸ ਤਰ੍ਹਾਂ ਜੁੜੇ ਰਹੋ, ਗੱਲ ਜਾਰੀ ਰਹੇਗੀ ਬ੍ਰੇਕ ਤੋਂ ਬਾਅਦ. ਬ੍ਰੇਕ ਤੋਂ ਬਾਅਦ ਇੱਕ ਵਾਰੀ ਫਿਰ ਤੁਹਾਡੇ ਨਾਲ ਜੁੜੇ ਹਾਂ. ਤੁਸੀਂ ਵੇਖ ਰਹੇ ਹੋ ਅੱਜ ਦਾ ਮੁੱਦਾ ਤੇ ਗੱਲ ਹੋ ਰਹੀ ਹੈ ਆਉਣ ਵਾਲੇ ਟੈਕਸ ਸੀਜ਼ਨ ਦੀ. ਕੀ ਕੁਝ ਤੁਹਾਨੂੰ ਪਤਾ ਹੋਣਾ ਚਾਹੀਦਾ? ਆਈ ਮੀਨ ਇਹ ਇੰਨਾ ਵੱਡਾ ਟੌਪਿਕ ਹੈਗਾ ਕਿ ਅਸੀਂ ਇਸ ਇੱਕ ਪ੍ਰੋਗਰਾਮ ਦੇ ਵਿੱਚ ਸਿਰਫ ਮਾੜਾ ਜਿਹਾ ਸਰਫੇਸ ਨੂੰ ਸਕ੍ਰੈਚ ਕਰ ਰਹੇ ਹਾਂ. ਖਾਸ ਕਰਕੇ ਇਸ ਸਾਲ ਜਿੱਥੇ ਇੰਨੀ ਸਾਰੀ ਚੀਜ਼ਾਂ ਦੇ ਵਿੱਚ ਕੁਝ ਯੂ ਨੋ ਡਿਫਰੈਂਟ ਐਲੀਮੈਂਟਸ ਇਨਕਲੂਡਡ ਹੋਣਗੇ. ਬਟ ਇਨ ਐਨੀ ਕੇਸ ਅਸੀਂ ਆਲਰੇਡੀ ਆਪ ਦੀ ਸ਼ੁਰੂਆਤ ਕਰਤੀ ਹੈ ਟਰਾਈਂਗ ਟੂ ਅੰਡਰਸਟੈਂਡ ਕਿ ਕੀ ਕੁਝ ਇਸ ਸਾਲ ਵੱਖਰਾ ਹੋਏਗਾ, ਕੀ ਸੇਮ ਹੋਏਗਾ, ਕਿਸ ਤਰ੍ਹਾਂ ਤੁਹਾਨੂੰ ਇਹ ਟੈਕਸ ਸੀਜ਼ਨ ਨੈਵੀਗੇਟ ਕਰਨਾ ਚਾਹੀਦਾ. ਸਾਡੇ ਨਾਲ ਇਸ ਮੁੱਦੇ 'ਤੇ ਹੋਰ ਜਾਣਕਾਰੀ ਸ਼ੇਅਰ ਕਰਨ ਲਈ ਪੁਸ਼ਪਿੰਦਰ ਪਾਤਰਾ ਜੀ ਕੈਲੀਫੋਰਨੀਆ ਤੋਂ ਜੁੜੇ ਹਨ. ਪੁਸ਼ਪਿੰਦਰ ਜੀ, ਅਸੀਂ ਬਿਜ਼ਨਸਿਸ ਦੀ ਗੱਲ ਕਰ ਰਹੇ ਹਾਂ when it comes to filing taxes, which is really important. You know, ਇੱਕ ਪਰਸਨਲ ਤੌਰ 'ਤੇ ਤਾਂ ਹਰ ਇੱਕ ਕੋਈ ਆਪ 'ਤੇ ਟੈਕਸਿਸ ਫਾਈਲ ਕਰਦਾ ਹੀ ਹੈ, ਬਟ ਬਿਜ਼ਨਸਿਸ ਲਈ ਇਹ ਇੱਕ ਬਹੁਤ ਹੀ ਮੈਂ ਕਹਾਂਗੀ ਗੰਭੀਰ ਇੱਕ ਐਕਸਰਸਾਈਜ਼ ਹੁੰਦੀ ਹੈ ਐਂਡ ਖਾਸ ਕਰਕੇ ਸਮਾਲ ਬਿਜ਼ਨਸਿਸ ਲਈ. ਇਸ ਮੁਲਕ ਦੇ ਵਿੱਚ ਸਹੂਲਤਾਂ ਤਾਂ ਬਹੁਤ ਦਿੱਤੀਆਂ ਜਾਂਦੀਆਂ, ਰਾਈਟ, ਖਾਸ ਕਰਕੇ ਸਮਾਲ ਟੂ ਮੀਡੀਅਮ ਬਿਜ਼ਨਸਿਸ ਨੂੰ, ਬਟ ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਉਨ ਸਹੂਲਤਾਂ ਨੂੰ ਯੂਜ਼ ਕਿਸ ਤਰ੍ਹਾਂ ਕਰਨਾ ਹੈ, ਰਾਈਟ. ਕੋਵਿਡ ਵਾਜ਼ ਅ ਗੁੱਡ ਐਗਜ਼ਾਮਪਲ. PPP ਲੋਨਸ ਹੋਣ, SBA ਲੋਨਸ, EIDL, you know, stimulus money, all of this stuff. Let's talk a little bit about ਖਾਸ ਕਰਕੇ ਜਦੋਂ ਅਸੀਂ ਇਹ ਵਰਕਰ ਰਿਟੈਂਸ਼ਨ ਕ੍ਰੈਡਿਟ ਦੀ ਗੱਲ ਕਰਦੇ ਹਾਂ, ਜਿਸ ਤਰ੍ਹਾਂ PPP ਵੀ ਗੋਲ ਇਹੀ ਸੀਗਾ ਕਿ ਤੁਸੀਂ ਆਪ ਦੇ EMPLOYEES ਨੂੰ ਫਾਇਰ ਨਾ ਕਰੋ ਕਿਉਂਕਿ ਤੁਸੀਂ ਉਹਨਾਂ ਦੀ ਤਨਖਾਹ ਨਹੀਂ ਦੇ ਸਕਦੇ, ਕਿ ਸਰਕਾਰ ਵੱਲੋਂ ਹੈਲਪ ਲਵੋ. ਸੋ ਇਹਦੇ ਵਿੱਚ ਇੱਕ ਵਰਕਰ ਰਿਟੈਂਸ਼ਨ ਕ੍ਰੈਡਿਟ ਵੀ ਇੱਕ ਚੀਜ਼, ਇੱਕ ਸਹੂਲਤ ਪ੍ਰੋਵਾਈਡ ਕੀਤੀ ਗਈ ਸੀ. ਇਹਦੇ ਬਾਰੇ ਸਾਨੂੰ ਥੋੜ੍ਹਾ ਜਿਹਾ ਦੱਸੋ, ਖਾਸ ਕਰਕੇ 2021 ਦੇ ਵਿੱਚ ਜਿਹਦਾ ਟੈਕਸ ਸੀਜ਼ਨ ਚੱਲ ਰਿਹਾ ਹੈ ਉਹਦੇ ਵਿੱਚ ਵਰਕਰ ਰਿਟੈਂਸ਼ਨ ਕ੍ਰੈਡਿਟ ਕਿਸ ਤਰ੍ਹਾਂ ਫਿਟ ਹੁੰਦਾ ਹੈ?
ਅਸ਼ਮਿਤਾ ਜੀ, ਜਿਹੜਾ ਵਰਕਰ ਰਿਟੈਂਸ਼ਨ ਕ੍ਰੈਡਿਟ ਹੈਗਾ, ਇਹ ਐਕਚੁਅਲੀ $7,000 ਪਰ EMPLOYE ਪਰ ਕੁਆਟਰ ਤੱਕ ਲਿਆ ਜਾ ਸਕਦਾ, ਵਿਚ ਇਜ਼ ਲਾਈਕ ਅਪ ਟੂ 28,000 ਪਰ ਈਅਰ। ਵਾਓ। ਪਰ ਇਹ ਉਹਨਾਂ ਬਿਜ਼ਨਸਿਸ ਲਈ ਹੈਗਾ ਜਿਨ੍ਹਾਂ ਦੀ ਜਿਹੜੀ ਗ੍ਰੋਸ ਰਸੀਟਸ ਸੀਗੀਆਂ ਉਹ 80% ਕੰਪੇਅਰ ਟੂ 2019 ਘਟ ਗਈਆਂ ਸੀਗੀਆਂ ਅੱਛਾ ਜੀ। ਫॉर ਐਨੀ ਪਰਟੀਕੂਲਰ ਕੁਆਟਰ। ਸੋ ਖਾਸ ਕਰਕੇ ਜਿਹੜੇ ਬਿਜ਼ਨਸ ਆਪਾਂ ਕਹਿ ਸਕਦੇ ਹਾਂ ਕਿ ਬੰਦ ਹੋਣ ਦੇ ਕਿਨਾਰੇ ਤੇ ਆ ਗਏ ਸੀਗੇ, ਉਹਨਾਂ ਲਈ ਬਹੁਤ ਵਧੀਆ ਚੀਜ਼ ਹੈਗੀ। ਪਰ ਐਟ ਦਾ ਸੇਮ ਟਾਈਮ ਜਿਹੜੇ ਬਿਜ਼ਨਸ ਜਿਨ੍ਹਾਂ ਦੀ ਗ੍ਰੋਸ ਰਸੀਟਸ ਐਕਚੁਅਲੀ ਵਧੀਆ ਹੈਗੀਆਂ, ਉਹਨਾਂ ਲਈ ਇਹ ਨਹੀਂ ਹੈਗਾ। ਤੇ ਜੇ ਉਹ ਲੈਣ ਦੀ ਕੋਸ਼ਿਸ਼ ਕਰਦੇ ਆ ਝੂਠੇ ਮੂਠੇ ਫਿਗਰਸ ਦਿਖਾ ਕੇ, they need to be careful. IRS can come after you. Absolutely. And once again, ਇੱਦਾਂ ਦੇ ਗੋਲਮਾਲ ਕੰਮ ਕਰਕੇ people forget ਕਿ ਅਸੀਂ ਇੰਡੀਆ ਦਾ ਬੈਠੇ ਨਹੀਂ ਹੈ ਕਿ ਤੁਸੀਂ ਕਿਸੇ ਨੂੰ ਕੁਝ ਪੈਸੇ ਖਿਲਾ ਦਿਓ ਤੇ ਉਹ ਚੀਜ਼ ਹੀ ਗਾਇਬ ਹੋ ਜਾਊਗੀ। ਇੱਥੇ ਜਦੋਂ ਤੁਹਾਡੇ ਪਿੱਛੇ ਸਰਕਾਰ ਪੈਂਦੀ ਹੈ, ਫਿਰ ਉਹ ਪ੍ਰੋਪਰਲੀ ਪੂਰੀ ਤਰ੍ਹਾਂ ਤੁਹਾਡੇ ਨਾਲ ਜਿੱਦਾਂ ਕਹਿੰਦੇ ਨਾ ਤੁਹਾਡੇ ਪਿੱਛੇ ਪੈ ਜਾਂਦੀ ਹੈ। ਸੋ ਇਟਸ ਨਾਟ ਵਰਥ ਇਟ, ਰਾਈਟ? ਇੱਕ ਗੱਲ ਦੱਸਦੀ ਸੀ, ਸੌਰੀ ਇਸ਼ਮਿਤਾ ਜੀ, ਮੈਂ ਤੁਹਾਨੂੰ ਟੋਕ ਰਿਹਾ। PPP ਲੋਨ ਮਈ ਲਾਸਟ ਈਅਰ ਬੰਦ ਹੋ ਗਿਆ ਸੀਗਾ ਜੀ। ਇਹੋ ਜਿਹਾ ਕੋਈ ਹਫਤਾ ਨਹੀਂ ਉਸ ਤੋਂ ਬਾਅਦ ਕਿ ਮੈਨੂੰ ਘੱਟੋ ਘੱਟ 3-4 ਕਾਲਾਂ ਨਹੀਂ ਆਈਆਂ ਕਿ ਸਾਨੂੰ ਕਿਸੇ ਨੇ ਦੱਸਿਆ ਕਿ PPP ਲੋਨ ਹਲੇ ਵੀ ਮਿਲ ਰਿਹਾ ਹੈ। ਪਤਾ ਨਹੀਂ ਉਹਨਾਂ ਨੂੰ ਇਨਫੋਰਮੇਸ਼ਨ ਕਿੱਥੋਂ ਆ ਰਹੀ ਹੈ। Scams. I'm glad you mentioned this, Pushpinder ji, because ਸਾਨੂੰ ਇਹ ਚੀਜ਼ unfortunately ਇੰਨੀ ਜ਼ਿਆਦਾ ਵੇਖਣ ਨੂੰ ਮਿਲਦੀ ਹੈ। ਐਂਡ ਸਭ ਤੋਂ ਜ਼ਿਆਦਾ ਮੈਂ ਕਹਾਂਗੀ ਇੱਥੇ ਮਾੜੀ ਗੱਲ ਇਹ ਹੈ ਕਿ ਸਾਡੀ ਆਪਣੀ ਕਮਿਊਨਿਟੀ ਦੇ ਵਿੱਚ ਲੋਕੀ ਆਪ ਦੇ ਕਮਿਊਨਿਟੀ ਵਾਲਿਆਂ ਨੂੰ ਇਹੋ ਜਿਹੀ ਗਲਤ ਚੀਜ਼ਾਂ ਦੱਸ ਕੇ ਪੁੱਠੇ ਪੰਗੇ ਪਾ ਲੈਂਦੇ ਹੈ, ਫਿਰ ਬਾਅਦ 'ਚ ਉਹ ਬੰਦਾ ਫਸ ਜਾਂਦਾ ਵਿਚਾਰਾ ਐਂਡ ਸਾਰੀ ਕੌਨਸੀਕੁਐਂਸਿਸ ਉਹਨਾਂ ਨੂੰ ਭੁਗਤਣੀ ਪੈਂਦੀਆਂ। ਬਟ ਆਮ ਗਲੈਡ ਯੂ ਮੈਂਸ਼ਨ ਦੈਟ PPP ਲੋਨਸ ਬਿਲਕੁਲ ਹਲੇ ਵੀ ਜਾਰੀ ਨਹੀਂ ਹੈਗੇ, ਪਿਛਲੇ ਸਾਲ ਮਈ ਤੋਂ ਨਹੀਂ ਜਾਰੀ ਹਨ। ਦੈਟ ਇਜ਼ ਅ ਸਟੇਟਮੈਂਟ ਅਸੀਂ ਕਲੀਅਰਲੀ ਕਹਿ ਸਕਦੇ ਹਾਂ। ਪੁਸ਼ਪਿੰਦਰ ਜੀ, ਅਖੀਰ ਦੇ ਵਿੱਚ ਆਈ ਵਾਂਟ ਟੂ ਟਾਕ ਅ ਲਿਟਲ ਬਿਟ ਅਬਾਊਟ ਦ ਫੂਡ ਐਂਡ ਇਹ ਜੋ ਰੈਸਟੋਰੈਂਟ ਇੰਡਸਟਰੀ ਹੈਗੀ, ਬਿਕੋਜ਼ ਅਗਰ ਅਸੀਂ ਕੋਵਿਡ ਦੇ ਵਿੱਚ ਕੀ ਕੁਛ ਬਦਲਿਆ ਉਹਦੀ ਗੱਲ ਕਰ ਰਹੇ ਹਾਂ ਤੇ ਫੂਡ ਇੰਡਸਟਰੀ ਤੇ ਸਪੈਸ਼ਲੀ ਮੈਂ ਕਹਾਂਗੀ ਡਿਫਿਕਲਟ ਟਾਈਮਸ ਆਏ ਹਨ ਐਂਡ ਹਲੇ ਵੀ ਲਗਭਗ 3 ਸਾਲ ਹੋ ਗਏ ਇਸ ਚੀਜ਼ ਨੂੰ, 3 ਸਾਲ ਸ਼ੁਰੂ ਹੋ ਚੁੱਕੇ ਹੈ। ਹਲੇ ਵੀ ਤੁਸੀਂ ਜੋ ਰੈਸਟੋਰੈਂਟਸ ਵਿੱਚ ਜਾਂਦੇ ਹੋ 10 ਚੀਜ਼ਾਂ ਡਿਪੈਂਡਿੰਗ ਤੁਸੀਂ ਕਿਸ ਸਟੇਟ ਕਿਸ ਸ਼ਹਿਰ ਦੇ ਵਿੱਚ ਹੈਗੇ, ਤੁਸੀਂ ਰੈਸਟੋਰੈਂਟ ਵਿੱਚ ਬਹਿ ਕੇ ਖਾਣ ਤੋਂ ਪਹਿਲੇ ਤੁਹਾਨੂੰ ਕਰਨੀਆਂ ਪੈਂਦੀਆਂ। ਇਟ ਇਜ਼ ਅਫੈਕਟਿੰਗ ਬਿਜ਼ਨਸ ਐਂਡ ਸਾਡੀ ਕਮਿਊਨਿਟੀ ਵੀ ਉਸ 'ਚ ਇਨਕਲੂਡਡ ਹੈਗੀ। ਬਿਜ਼ਨਸਿਸ ਲਈ ਫੂਡ ਬੈਵਰੇਜਸ ਰੈਸਟੋਰੈਂਟਸ ਤੋਂ ਬਿਜ਼ਨਸਿਸ ਨੂੰ ਇਨ ਚੀਜ਼ਾਂ ਬਾਰੇ ਕੀ ਪਤਾ ਹੋਣਾ ਚਾਹੀਦਾ ਹੈ? Is there any specific programs? I know that there were some programs for the restaurant industry. In general, ਅਗਰ ਕੋਈ businesses even ਆਪਣੇ employees ਨੂੰ ਵੀ ਜਿੱਦਾਂ ਕਹਿ ਲਓ food provide ਕਰ ਰਹੇ, is there anything related to this sector ਜੋ ਸਾਨੂੰ taxes ਦੇ ਵਿੱਚ help ਕਰ ਸਕਦਾ ਹੈ? ਯੈਸ ਅਸ਼ਮਿਤਾ ਜੀ, ਇਸ ਵਾਰੀ ਕਾਂਗਰਸ ਨੇ IRS ਨੂੰ ਡਾਇਰੈਕਸ਼ਨਸ ਦਿੱਤੀਆਂ ਸੀਗੀਆਂ ਰੈਸਟੋਰੈਂਟਸ ਦੀ ਹੈਲਪ ਕਰਨ ਲਈ ਜੀ। ਸੋ ਉਹ ਜਿਹੜਾ ਵੀ ਨਾਰਮਲੀ ਜਿਹੜੇ ਬਿਜ਼ਨਸ ਐਂਡ ਮੀਲਸ ਐਕਸਪੈਂਸਿਸ ਹੁੰਦੇ ਆ, ਫਾਰ ਐਗਜ਼ਾਮਪਲ ਜੇ ਮੈਂ ਐਮਪਲੋਇਰ ਹਾਂ ਤੇ ਮੈਂ ਆਪਦੇ EMPLOYEES ਨੂੰ ਜਾਂ ਆਪਦੇ ਕਲਾਇੰਟਸ ਨੂੰ ਰੈਸਟੋਰੈਂਟ ਲੈ ਕੇ ਜਾਣਾ, ਨਾਰਮਲੀ ਉਹ ਮੀਲਸ 50% ਡਿਡਕਸ਼ਨ ਹੁੰਦੀ ਸੀਗੀ। ਇਸ ਸਾਲ ਉਹ 100% ਡਿਡਕਸ਼ਨ ਹੈਗੀ ਹੈ। So that was solely to help restaurants and it's helping businesses as well. Wow. So yes, there is this thing and 100% deduction of the business meals as long as ਤੁਸੀਂ ਖੁਦ business owner ਜਾਂ ਤੁਹਾਡਾ employee ਉਸ meal ਦੇ ਵਿੱਚ participate ਕੀਤਾ ਸੀ। Wow, this is very important because ਸਾਡੇ ਤਾਂ ਮਤਲਬ ਇੱਕ ਕਿਸਮ ਦਾ ਰਿਵਾਜ਼ ਹੀ ਹੈ ਕਿ ਤੁਸੀਂ employees ਨੂੰ like lunch ਆਉਂਦਾ ਹੀ ਹੈ ਜਾਂ once a week or something like that, ਜਾਂ ਖਾਸ ਕਰਕੇ businesses ਜੋ clients ਨੂੰ ਜਾਂ prospectives ਨੂੰ ਬਾਹਰ ਲੈ ਕੇ ਜਾਂਦੇ ਹੈ lunch dinner meetings ਦੇ ਵਿੱਚ, really good to know ਕਿ 100% ਤੁਹਾਡੀ deduction ਐਤਕੀ ਹੋ ਸਕਦੀ ਹੈ। almost ਤੁਹਾਨੂੰ encourage ਕਰ ਰਿਹਾ ਕਿ ਤੁਸੀਂ ਇਸ ਪਾਸੇ ਹੋਰ ਥੋੜੀ ਜਿਹੀ ਅਗਰ ਸਪੈਂਡਿੰਗ ਕਰੋ, ਉਹਦੇ ਨਾਲ ਰੈਸਟੋਰੈਂਟਸ ਨੂੰ ਵੀ ਫਾਇਦਾ ਹੋਏਗਾ, once again which is desperately needed.
ਪੁਸ਼ਪਿੰਦਰ ਜੀ ਅਸੀਂ ਵਿਊਅਰਸ ਨੂੰ ਇਹ ਚੀਜ਼ ਬਾਰ-ਬਾਰ ਇਸ ਪ੍ਰੋਗਰਾਮ 'ਚ ਕਹੀਏ ਕਿ ਅਸੀਂ ਤਾਂ ਸਿਰਫ ਸ਼ੁਰੂਆਤ ਕੀਤੀ ਹੈ ਰਾਈਟ ਟਾਕਿੰਗ ਅਬਾਊਟ ਟੈਕਸ ਸੀਜ਼ਨ ਕਿ ਬਹੁਤ ਚੀਜ਼ਾਂ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਰਿਪੋਰਟ ਕਰਨ ਦੇ ਲਾਇਕ ਹੋਣਗੀਆਂ ਅਸੀਂ ਜ਼ਰੂਰ ਸ਼ੇਅਰ ਕਰਾਂਗੇ ਬਟ ਅੱਜ ਦੇ ਪ੍ਰੋਗਰਾਮ ਦੇ ਵਿੱਚ ਜਾਂਦੇ ਜਾਂਦੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਸ਼ੁੱਡ ਵੀ ਬੀ ਕੰਸਰਨਡ ਅਬਾਊਟ ਟੈਕਸ ਸੀਜ਼ਨ ਸਾਨੂੰ ਕੀ ਚੀਜ਼ਾਂ ਦੇ ਵਿੱਚ ਜ਼ਿਆਦਾ ਫੋਕਸ ਪਾਉਣਾ ਚਾਹੀਦਾ ਹੈ ਔਰ ਡੂ ਯੂ ਥਿੰਕ overall that it'll be okay? So as long as you have a good connection, good relationship with your accountant, your CPA, your tax advisor, you provide all your information, don't worry about it. That's good. ਜਦੋਂ ਵੀ ਕੋਈ ਕਿਸੇ ਫੀਲਡ ਦਾ ਐਕਸਪਰਟ ਸਾਨੂੰ ਕਹਿੰਦਾ ਹੈ ਡੋਂਟ ਵਰੀ ਸਾਨੂੰ ਉਹ ਚੀਜ਼ ਬਹੁਤ ਚੰਗੀ ਲੱਗਦੀ ਹੈ ਖਾਸ ਕਰਕੇ ਜਿੱਥੇ ਸਾਡੇ ਬੈਂਕ ਅਕਾਊਂਟ ਦੀ ਗੱਲ ਆਉਂਦੀ ਹੈ ਅਤੇ ਟੈਕਸਿਸ ਦੀ ਗੱਲ ਆਉਂਦੀ ਹੈ ਪੁਸ਼ਪਿੰਦਰ ਪਾਤਰਾ ਜੀ ਐਜ਼ ਆਲਵੇਜ਼ ਤੁਹਾਡੇ ਨਾਲ ਗੱਲ ਕਰਕੇ ਬਹੁਤ ਵਧੀਆ ਲੱਗਦਾ ਤੁਸੀਂ ਹਮੇਸ਼ਾ ਬਹੁਤ ਇੰਪੋਰਟੈਂਟ ਜਾਣਕਾਰੀ ਸਾਡੇ ਨਾਲ ਸ਼ੇਅਰ ਕਰਦੇ ਹੋ ਭਾਵੇਂ ਉਹ ਤੁਹਾਡਾ ਜੋ ਪਾਸਟ ਲਾਈਫ ਐਗਰੀਕਲਚਰ ਦੇ ਵਿੱਚ ਰਹੀ ਹੈ ਯੂਨਾਈਟਿਡ ਸਟੇਟਸ ਦੇ ਵਿੱਚ ਜਾਂ ਹੁਣ ਜੋ ਤੁਹਾਡਾ ਫੁੱਲ ਟਾਈਮ ਪ੍ਰੋਫੈਸ਼ਨ ਹੈਗਾ ਇਨ ਦ ਟੈਕਸ ਬਿਜ਼ਨਸ we appreciate ਤੁਸੀਂ ਟਾਈਮ ਕੱਢ ਕੇ ਸਾਡੇ ਨਾਲ ਜੁੜੇ ਤੁਹਾਡੀ ਇਨਫੋਰਮੇਸ਼ਨ ਮੈਂ ਸਕਰੀਨ ਤੇ ਲਿਖੀ ਹੋਈ ਹੈ ਵਿਊਅਰਸ ਲਈ ਅਗਰ ਉਹ ਤੁਹਾਡੇ ਨਾਲ ਡਾਇਰੈਕਟਲੀ ਸੰਪਰਕ ਕਰਨਾ ਚਾਹੁੰਦੇ ਕੈਲੀਫੋਰਨੀਆ ਦੇ ਵਿੱਚ ਖਾਸ ਕਰਕੇ ਯੂ ਆਰ ਅਵੇਲੇਬਲ ਫॉर them ਹੈਲਪ ਕਰਨ ਲਈ ਬਟ ਜੋ ਤੁਸੀਂ ਸਾਡੇ ਨਾਲ ਅੱਜ ਥੋੜੀ ਜਿਹੀ ਇਨ ਗੱਲਾਂ ਦੇ ਵਿੱਚ ਹੈਲਪ ਕੀਤੀ we appreciate that ਪੁਸ਼ਪਿੰਦਰ ਜੀ ਜ਼ਰੂਰ ਸਾਡੇ ਨਾਲ ਆ ਕੇ ਫਿਰ ਜੁੜੋ have a good rest of your evening ਸਤਿ ਸ੍ਰੀ ਅਕਾਲ thank you so much ਜੀ once again ਜਾਂਦੇ ਜਾਂਦੇ ਹੌਸਲਾ ਰੱਖੋ ਟੈਕਸ ਸੀਜ਼ਨ ਸ਼ੁਰੂ ਹੋਣ ਜਾ ਰਿਹਾ ਹੈ ਐਂਡ ਇਹ ਆਸਾਨ ਨਹੀਂ ਹੋਣਾ ਕਾਫੀ ਔਖਾ ਹੋਏਗਾ ਬਟ ਇਟਸ ਓਕੇ ਕੋਈ ਵੀ ਚੀਜ਼ ਜ਼ਿੰਦਗੀ ਦੇ ਵਿੱਚ ਤੁਸੀਂ ਓਵਰਕਮ ਕਰ ਸਕਦੇ ਹੋ ਅਗਰ ਤੁਹਾਡੀ ਪ੍ਰੈਪਰੇਸ਼ਨ ਹੋਏ ਐਂਡ ਤੁਹਾਡੇ ਨਾਲ ਇੱਕ ਐਕਸਪਰਟ ਐਂਡ ਕੈਪੇਬਲ ਟੀਮ ਹੋਏ ਅਤੇ ਟੈਕਸਿਸ ਵੀ ਕੁਝ ਇਹੋ ਜਿਹੀ ਚੀਜ਼ਾਂ ਹੁੰਦੀਆਂ ਆਪਣੇ ਡਾਕੂਮੈਂਟਸ ਨੂੰ ਤਿਆਰ ਰੱਖੋ ਆਪਣੇ ਵੱਲੋਂ ਸਾਰੀ ਤਿਆਰੀਆਂ ਕਰ ਲਓ ਅਤੇ ਮੇਕ ਸ਼ੋਰ ਕਰੋ ਕਿ ਤੁਸੀਂ ਜਿਸ ਵੀ ਪ੍ਰੋਫੈਸ਼ਨਲ ਦੇ ਨਾਲ ਜੁੜ ਕੇ ਆਪ ਦੇ ਟੈਕਸਿਸ ਫਾਈਲ ਕਰੋ ਕਿ ਉਹ ਐਕਚੁਅਲੀ ਪ੍ਰੋਫੈਸ਼ਨਲ ਹੋਣ ਇਹ ਗੋਲਮਾਲ ਜਾਣਾ ਕੰਮ ਨਾ ਕਰਨ ਬਿਕੋਜ਼ ਉਹਦੇ ਨਾਲ ਲੌਂਗ ਟਰਮ ਬਹੁਤ ਨੁਕਸਾਨ ਹੋ ਸਕਦਾ ਹੈ ਖਾਸ ਕਰਕੇ ਇਸ ਮੁਲਕ ਦੇ ਵਿੱਚ ਜਿੱਥੇ ਇਹੋ ਜਿਹੀ ਚੀਜ਼ਾਂ ਕਾਫੀ ਲੀਗਲੀ ਤੁਹਾਨੂੰ ਡੈਮੇਜ ਕਰ ਸਕਦੀਆਂ ਬਟ ਵਾਂਸ ਅਗੇਨ ਇਸ ਪ੍ਰੋਗਰਾਮ ਨੂੰ ਲੈ ਕੇ ਸਾਡੇ ਲਈ ਸਾਡੇ ਗੈਸਟ ਲਈ ਕੋਈ ਕੁਐਸਚਨਸ ਕਮੈਂਟਸ ਜਾਂ ਕੰਸਰਨਸ ਤੁਸੀਂ ਜ਼ਰੂਰ ਸਾਨੂੰ ਲਿਖ ਸਕਦੇ ਹੋ info@justbroadcasting.com aashmeeta@justbroadcasting.com ਹੁਣ ਮੈਨੂੰ ਦਿਓ ਇਜਾਜ਼ਤ ਸਤਿ ਸ਼੍ਰੀ ਅਕਾਲ